जस टीवी देख रहे तुसी, मैं केपी सिंह तुहाडा स्वागत करता। पंजाब दे विच करोना दा कहर किन्ना होवेगा, पंजाब विच करफ्यू दा असर किन्ना होवेगा, ये सारे वो सवाल है कि है जिहड़े पंजाब दे भविख नूं तय करनगे। पर इन्हां सारे सवालों के विचाले करोना वायरस दे नाल लड़ाई दे विचाले सियासत भी हो रही है, सियासी कलेश भी पिया होया। वो सियासी कलेश इत्थों तक बात किया कि हजूर साहब तो आई संगत जिहड़ी सियासत पहलां हुंदी सीगी, वो सियासत हुण ये सवाल खड़ा करती पी है कि लापरवाही वरती सरकार ने। इस सब दे विचाले केंद्र सरकार तो आए फंडा ते सियासत हो रही है, तो सवाल साडा यह भी हो गया कि कौन सच बोलता। कांग्रेस कह रही है कि असी तिरंगा लहरावां के केंद्र सरकार साडे नाल वितखरा करती पी है। उधरों पंजाब बीजेपी ने ऐलान कर दिता है कि वर्त रखो पंजाबीओ, साडे नाल जिहड़ा ये जिहड़ा केंद्र तो मिलता पर राशन है उनकी सही तरीके नाल वंड नहीं हो रही। बहुत सारे सवाल इहो जिहे आ, असी सवाल इक्को ही पुछांगे, करोना विरुद्ध किहड़ी लड़ाई चुल जाए पंजाब, तो करोना ते किहड़ी पॉलिटिक्स। वड्डा सवाल इक्को पूछा जाएगा इस चर्चा के, वड्डा सवाल यह पूछा जाएगा करोना नाल लड़दे पंजाब नूं सियासत किहड़े संकट वल जा रही है। इस सवाल ते चर्चा करांगे, पैनल साडे नाल मौजूद है, उन्हां दा तारुफ करा रहे हैं हरदीप सिंह किंगरा, बहुत लंबा तजर्बा इन्हां दा प्रशासन का, सियासतदानां नाल भी चंगा ये रहे हैं, इन्हां दा वाह वास्ता रहा, तो इस वाह वास्ते दे विचाले खुद सियासत विच उतर आए, तो खुद चोणां भी लड़ बैठे। तो इन्हां तों समझण दी कोशिश करां कि इस सियासी कलेश दे विचाले करोना महामारी नाल लड़ती कांग्रेस सरकार है जिहड़ी वह कितने पछड़ता नहीं रही हैगी। हरदीप सिंह किंगरा, तुहाडा बहुत स्वागत है। थैंक यू वीर, सत श्री अकाल। महेश इंद्र सिंह गरेवाल, इन्हां दा बड़ा लंबा सियासी तजर्बा, तो इस सियासी तजर्बे के विचाले इन्होंने भी चोणां लड़ियां है, पर इन चोणों के नाल नाल इन्हों ये पता हैगा कि विरोधी धिर किस तरीके काम करदियां, तो सत्ता धिर किस तरीके काम करती है। पर इन इल्ज़ाम तराशियां के विचाले सवाल यह भी होगा कि पंजाब किहड़े संकट वल जा रहा, क्योंकि यह सियासी संकट भी खड़ा हो गया, करोना संकट तो खड़ा होया ही होया सीगा, इस करके इन्हों सद्या। मेशन सिंह गरेवाल, सत श्री अकाल जी। सत श्री अकाल। सब तो पहला सवाल गरेवाल साहब तुहानू करना चाहूँगा। गरेवाल साहब, पहले तो मेरी तकीद है दोनों ही बुलारियों, तुसी बहुत सियाने हो, बड़े समझदार हो, कोशिश करियो कि एक दूजे नूं विच कट्टी, उन्होंने तो लोग दर्शकों को समझ नहीं आऊगा। गरेवाल साहब, मेरा सवाल बड़ा साधारण है, तुसी पहला तुहाडी पार्टी यह कहती रही कि असी किसी के इल्ज़ाम नहीं लाने के, असी चाहते हैं कि मिल के लड़ाई लड़ी जाए, तो हुण तुसी इल्ज़ामां तों घट गल ही नहीं करते, तुसी कहने कि कैप्टन साहब महलों चो बाहर निकलन, उतों आपदे जिहड़ा फार्म हाउस उतों बाहर निकलन, एक किहो जी सियासत हो रही है गरेवाल साहब? देखो, मैं तुहानू एक गल जरूर कहनी चाहुंदा हैगा कि पहले दिन तो प्रधान श्रोमणी अकाली दल सरदार सुखबीर सिंह बादल ते साडे सरप्रस्त दा प्रकाश सिंह बादल, उन्होंने कहा है कि यह जिहड़ा संकट है जिहदे विचों अज पंजाब गुजर रहा बड़ा गंभीर है, तो इहदा नेड़े हले कोई खात्मा भी नहीं दिख रहा। असीं इहदे विच सरकार की अनकंडीशनल सपोर्ट की है, जे वह लड़ाई सरकार लड़ूगी, इत्थे तक सरदार सुखबीर सिंह बादल उन्होंने बयान ने कि लड़ाई विच जरनैल इको हुंदा, ते जरनैल स्टेट का चीफ मिनिस्टर सी उन्होंने नाल है, पर नाल एक गल जरूरी है कि जिथे भी कोई कमियां पेशियां होण ओह ध्यान विच लियाउणियां जरूरी हुंदियां ने, क्योंकि कई दफा तुसीं ब्लाइंडली एक गल नूं फॉलो करते रहो तो उस नाल कल नुकसान भी हो सकता है। अज जिहड़ा संताप है ये है कि किते ना किते कोई कमी है, वो कमी हुण तुसीं किद्दां पुछोगे कि किवें? देखो कि जद हजूर साहब तो यात्री आए, ये प्रोटोकॉल है गवर्नमेंट ऑफ इंडिया का, तो स्टेट गवर्नमेंट ने भी अनाउंस किया है कि जिहड़ा बरंदा बाहरों आऊगा उहदे आउंदे दे चैकअप होगा, तो उन्हूं क्वारंटीन कर रखा जाऊगा 15 दिन लई जिन्ना चिर वो क्लीयर नहीं हुंदा। अनफॉर्चुनेटली जिहड़े यात्री पहले बार 26 तरीक नूं पंजाब च पहुंचे, तो सिस्टम कितने फेलर सीगा कि उन्होंने जिन्ना चिर पंजाब सरकार दे सैकटरी हैल्थ की चिट्ठी नहीं आई 27 तरीक दोपहर बाद तक, उन्हना चिर तक उन्होंने उन्होंने सारे जेडे यात्रु आए थे कोई चैकअप नहीं की, तो उन्होंने 27 तरीक नूं चिट्ठी आने तो बाद घर तो बुला लग पे। ये हुण लैप्स है। हुण दसो कि जद असी एक गल की सपोर्ट करते हैं लड़ाई विच सरकार दे नाल धिर बन के खड़े हैं। गरेवाल साहब तुम कह रहे हो कि सरकार वालों लापरवाही है, चलो तुहाडी गल अगे तुरदे आ, सरकार ने लापरवाही की थी, पर जो तुहाडी पार्टियां नूं तुहाडी पार्टी नूं असी सवाल करदे सी कि LPU दे विच जिहड़े उत्थे स्टूडेंट ठहरे हुए उन्हां नूं उत्थे ही रहन दो, ते जदों हजूर साहब वाले मामले ते गल करदे सी उदों कहिंदे उन्हां नूं उत्थों लियाओ, ये तुहाडा भी डबल फेस सी ना सर,
जे सारे कह रहे जिथे है उत्थे रहन दो, उदो तुसी लोगों ने सियासत की, हुण जिहड़ी ये लापरवाही हुई है हुण इहदे ते तां कोई क्रैडिट लै लो ना गरेवाल साहब, उहदा क्रैडिट कौन लऊगा? ਉਹ ਮੈਂ ਤੁਹਾਨੂੰ ਹੁਣ ਬਹੁਤ ਸੋਹਣੀ ਤੁਸੀਂ ਗੱਲ ਕੀਤੀ। ਦੇਖੋ ਐਲ ਪੀ ਯੂ 'ਚ ਜਿਹੜੇ ਸਟੂਡੈਂਟ ਆਏ, ਉਹ ਸਟੂਡੈਂਟ ਆ ਇੱਥੇ ਸਾਲ ਲਈ ਪੜ੍ਹਨ ਆਏ ਸੀਗੇ, ਉਹਨਾਂ ਦਾ ਉੱਥੇ ਸਾਲ ਦਾ ਪ੍ਰੋਗਰਾਮ ਸੀ, ਮਿਡ ਸੈਸ਼ਨ ਇਹ ਪ੍ਰੋਬਲਮ ਖੜੀ ਹੋ ਗਈ, ਠੀਕ ਹੈ ਨਾ ਜੀ। ਪਰ ਜਿਹੜੇ ਹਜ਼ੂਰ ਸਾਹਿਬ ਯਾਤਰੂ ਗਏ ਸੀ ਉਹ 3 ਦਿਨ ਲਈ ਗਏ ਸੀਗੇ, ਉਹ ਉੱਥੇ ਸਾਲ ਲਈ ਨਹੀਂ ਸੀ ਗਏ, ਕਿਸੇ ਕੋਰਸ ਲਈ ਨਹੀਂ ਸੀ ਗਏ, ਕਿਸੇ ਹੋਰ ਦੁਨਿਆਵੀ ਮਕਸਦ ਲਈ ਨਹੀਂ ਸੀ ਗਏ, ਆਪਣੀ ਅਕੀਦਤ ਪੇਸ਼ ਕਰਨ ਗਏ ਸੀਗੇ। ਹੁਣ ਮੈਂ ਇਹਦੇ 'ਤੇ ਇਲਜ਼ਾਮਬਾਜ਼ੀ ਨਾ ਕਹਿਣਾ, ਮੈਂ ਫੈਕਟ ਗੱਲ ਕਰਦਾ ਕਿ ਮਹਾਰਾਸ਼ਟਰ ਇਸ ਗੱਲੋਂ ਇਸ ਪੱਖੋਂ ਕਲੀਅਰ ਹੈ ਕਿ ਸਭ ਤੋਂ ਵੱਧ ਅੱਜ ਘਾਤਕ ਜੇ ਬਿਮਾਰੀ ਹੈ ਤਾਂ ਮਹਾਰਾਸ਼ਟਰ 'ਚ ਹੈ। ਮਹਾਰਾਸ਼ਟਰ ਵਿੱਚ ਜਦ ਇਹ ਬੰਦੇ ਠਹਿਰੇ ਹੋਏ ਸੀਗੇ, ਕਿ ਮਹਾਰਾਸ਼ਟਰ ਦੀ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਸੀ ਬਣਦੀ ਕਿ ਜਦ ਉੱਥੇ ਬਾਹਰ ਦੇ ਬੰਦੇ ਪੰਜਾਬ ਦੀ ਸਿੱਖ ਸੰਗਤ ਬੈਠੀ ਹੈ ਉਹਨਾਂ 'ਤੇ ਉਹ ਇੱਕ ਤਿਰਛੀ ਨਜ਼ਰ ਰੱਖਦੇ ਅਤੇ ਉਹਨਾਂ ਦਾ ਮੈਡੀਕਲ ਦਾ ਸਾਰਾ ਉਹ ਪ੍ਰੋਗਰਾਮ ਰੱਖਦੇ। ਫਿਰ ਦੂਸਰੀ ਗਲਤੀ ਜਿਹੜੀ ਗਲਤੀ ਕਹਿ ਲਓ, ਲੈਪਸ ਕਹਿ ਲਓ, ਜਾਂ ਕਹਿ ਲਓ ਕਿ ਇਗਨੋਰ ਹੋਈ ਚੀਜ਼, ਜਦ ਉੱਥੋਂ ਤੋਰਨੇ ਸੀਗੇ ਸਰਕਾਰ ਨੂੰ, ਉਹਨੂੰ ਚਾਹੀਦਾ ਸੀਗਾ ਕਿ ਉਹਨਾਂ ਨੂੰ ਚੈੱਕ ਕਰਕੇ ਤੋਰਦੀ ਅਤੇ ਦੇਖਦੇ ਜੇ ਕੋਈ ਬੰਦੇ ਉੱਥੇ ਪੋਜ਼ਿਟਿਵ ਨਿਕਲਦੇ ਤਾਂ ਉਹਨਾਂ ਦਾ ਟਰਾਂਸਪੋਰਟੇਸ਼ਨ ਦਾ ਇੰਤਜ਼ਾਮ ਅਲਹਿਦਾ ਕੀਤਾ ਜਾ ਸਕਦਾ। ਦੇਖੋ ਸੰਤਾਪ ਕੀ ਹੈ ਕਿ ਜਿਹੜੇ ਮੈਂ ਉਹਨਾਂ ਨੂੰ ਕਿਸੇ ਨੂੰ ਅਦਰਵਾਈਜ਼ ਨਹੀਂ ਦੇਖਿਆ, ਮੈਂ ਇਲੈਕਟ੍ਰੋਨਿਕ ਮੀਡੀਆ 'ਚ ਦੇਖਿਆ ਤਕਰੀਬਨ 17-18 ਬੰਦਿਆਂ ਨੂੰ ਜਿਹੜੇ ਹਜ਼ੂਰ ਸਾਹਿਬ ਤੋਂ ਆਏ ਆ, ਉਹਨਾਂ ਦਾ ਇਹ ਲੱਗ ਰਿਹਾ ਮੈਨੂੰ ਕਿ ਉਹਨਾਂ ਦੇ ਵਿੱਚ ਪੋਜ਼ਿਟਿਵਿਟੀ ਆ ਗਈ ਹੈ ਬਿਮਾਰੀ ਦੀ, ਪਰ ਉਹ ਸਿੰਪਟਮਸ ਨਹੀਂ ਉਹ ਦੇਖ ਰਹੇ, ਉਹ ਸਭ ਤੋਂ ਘਾਤਕ ਹੁੰਦਾ ਹੈਗਾ। ਹੁਣ ਉਹ ਬੰਦੇ ਘਰਾਂ 'ਚ ਚਲੇ ਗਏ, ਘਰਾਂ ਗਰੇਵਾਲ ਸਾਹਿਬ 87 ਜਣੇ ਪੋਜ਼ਿਟਿਵ ਹੁਣ ਤੱਕ ਸਾਡੇ ਕੋਲ ਰਿਪੋਰਟ ਆ ਚੁੱਕੀ ਹੈ, 84 ਤੋਂ 87 ਜਣੇ ਪੋਜ਼ਿਟਿਵ ਹੈ, ਹਜ਼ੂਰ ਸਾਹਿਬ ਤੋਂ ਜਿਹੜੀ ਸੰਗਤ ਵਾਪਸ ਆਈ ਹੈ। ਬਿਲਕੁਲ ਠੀਕ ਹੈ ਜੀ, ਮੈਂ ਉਹੀ ਗੱਲ ਕਹਿ ਰਿਹਾ ਕਿ ਪੋਜ਼ਿਟਿਵ ਆਏ ਹੈ। ਦੇਖੋ ਇੱਕ ਗੱਲ ਤੁਹਾਨੂੰ ਬਿਲਕੁਲ ਸਹਿਜਪਾਲ ਜੀ ਧਿਆਨ 'ਚ ਰੱਖਣੀ ਪੈਣੀ ਹੈ ਕਿ ਇਹ ਸਾਰੇ ਸੰਤਾਪ ਵਿੱਚ ਸਾਰੀਆਂ ਸਟੇਟਾਂ ਨੇ ਆਪਣੇ ਬੰਦੇ ਆਪਣੇ ਵਾਪਸ ਬੁਲਾਏ, ਹਜ਼ਾਰਾਂ ਦੀ ਗਿਣਤੀ ਵਿੱਚ ਉੱਤਰ ਪ੍ਰਦੇਸ਼ ਦੇ ਬੰਦੇ ਦਿੱਲੀ ਦੇ ਬਾਰਡਰ ਤੋਂ ਉਹਨਾਂ ਨੇ ਮਾਈਗ੍ਰੇਟ ਕੀਤੇ, ਕੋਟਾ ਤੋਂ ਸਟੂਡੈਂਟਸ ਆਏ, ਉਹ ਤਾਂ ਯਾਤਰੂ ਨਹੀਂ ਸੀ ਨਾ ਜੀ, ਪੰਜਾਬ ਨੇ ਉਹ ਵੀ ਲਿਆਂਦੇ ਆ, ਉਹਨਾਂ 'ਚ ਵੀ ਸਟੂਡੈਂਟਸ ਵੀ ਉਹ ਪੋਜ਼ਿਟਿਵ ਆਏ, ਕੈਨੇਡਾ, ਅਮੈਰੀਕਾ, UK, ਉਹ ਲੋਕ ਉੱਥੋਂ ਦੀਆਂ ਗੌਰਮੈਂਟਾਂ ਨੇ ਵੀ ਆਪਣੇ ਸਿਟੀਜ਼ਨ ਸਪੈਸ਼ਲ ਫਲਾਈਟਸ 'ਤੇ ਲਏ ਆ, ਪਰ ਉਹਨਾਂ ਨੇ ਪ੍ਰੀਕੋਸ਼ਨ ਲਈ ਕਿ ਉਹਨਾਂ ਨੂੰ ਬੋਰਡ ਕਰਨ ਤੋਂ ਪਹਿਲਾਂ ਉਹ ਸਾਰੇ ਚੈੱਕ ਕੀਤੇ। ਠੀਕ ਹੈ ਸਰ, ਗਰੇਵਾਲ ਸਾਹਿਬ ਠੀਕ ਹੈ, ਤੁਹਾਡੀ ਡਿਟੇਲ ਵਿੱਚ ਪੁਆਇੰਟ ਆ ਗਏ ਸਾਰੇ। ਹਰਦੀਪ ਸਿੰਘ ਇੰਗਰਾ, ਸਿਹਤ ਮੰਤਰੀ ਸਾਹਿਬ ਕਹਿੰਦੇ ਆ ਕਿ ਨੰਦੇੜ ਸਾਹਿਬ ਤੋਂ ਪਰਤੇ ਸ਼ਰਧਾਲੂ ਨਾਲ ਸਾਡੀ ਕਿਸ਼ਤੀ 'ਚ ਜਵਾਲਾਮੁਖੀ ਵਾਂਗ ਵਿਸਫੋਟ ਹੋ ਗਿਆ, ਉਸ ਨਾਲ ਸਾਨੂੰ ਠੇਸ ਪਹੁੰਚੀ। ਵਿਸਫੋਟ ਕਰਾਇਆ ਕਿੰਨੇ ਆ ਸਰ ਫਿਰ, ਜੇ ਜਵਾਲਾਮੁਖੀ ਵਾਂਗ ਵਿਸਫੋਟ ਹੋ ਗਿਆ? ਪਹਿਲੀ ਗੱਲ ਤਾਂ ਇਹੋ ਜਿਹੇ ਬਿਆਨ ਸ਼ੋਭਾ ਦਿੰਦੇ ਆ ਸਿਹਤ ਮੰਤਰੀ ਸਾਹਿਬ ਨੂੰ। ਕਿੰਗਰਾ ਸਾਹਿਬ, KP ਤੁਸੀਂ ਕੋਈ ਵੀ ਗੱਲ ਜਦੋਂ ਕਰਦੇ ਹੋ ਨਾ ਤਾਂ ਉਹਨੂੰ ਤੁਸੀਂ ਅੱਧ 'ਚੋਂ ਨਹੀਂ ਸ਼ੁਰੂ ਕਰ ਸਕਦੇ। ਆਪਾਂ ਨੂੰ ਜਦੋਂ ਵੀ ਕਿਸੇ ਗੱਲ ਦਾ ਜਦੋਂ ਵਿਚਾਰ ਵਟਾਂਦਰਾ ਕਰਨਾ ਹੁੰਦਾ ਉਹਨੂੰ ਆਪਾਂ ਸਿਰੇ ਤੋਂ ਸ਼ੁਰੂ ਕਰਨਾ ਹੁੰਦਾ ਹੈ। ਕੇਂਦਰ ਸਰਕਾਰ ਨੇ ਜਦੋਂ ਪਹਿਲਾਂ ਲੋਕਡਾਊਨ ਦੀ ਗੱਲ ਕੀਤੀ ਸੀਗੀ, ਪਹਿਲਾਂ ਇੱਕ ਦਿਨ ਦਾ ਲਾਇਆ ਸੀ, ਐਤਵਾਰ ਨੂੰ ਲਾ ਕੇ ਦੇਖਿਆ ਸੀ, ਉਹ ਇੱਕ ਇੰਡੀਕੇਟਰ ਸੀ ਕਿ ਹੁਣ ਦੁਬਾਰਾ ਲਾਉਣਾ ਹੈਗਾ, ਲੇਕਿਨ ਲੋਕਾਂ ਤੋਂ ਉਹ ਗੱਲ ਜਿਹੜੀ ਹੈ ਉਹ ਲੁਕੋ ਕੇ ਰੱਖੀ ਗਈ। ਜਦੋਂ ਉਹ ਗੱਲ ਲੁਕੋ ਕੇ ਰੱਖੀ ਗਈ, ਇਹਨਾਂ ਨੂੰ ਚਾਹੀਦਾ ਸੀ, ਹੁਣ ਤੁਸੀਂ ਦੱਸੋ ਕਿ ਤੁਸੀਂ ਉਹਨਾਂ ਨੂੰ ਰਹਿਣ ਬਸੇਰਿਆਂ ਦੇ ਵਿੱਚ ਦਿੱਲੀ ਦੇ ਵਿੱਚ ਲੋਕਾਂ ਨੂੰ ਬਿਠਾਇਆ ਹੋਇਆ ਹੈ, ਤੇ ਉਹ ਜਿਹੜੇ ਬੰਦੇ ਨੇ ਉਹ ਕਿਸ ਤਰ੍ਹਾਂ ਆਪਦੇ ਸੂਟਕੇਸ ਦੇ ਵਿੱਚੋਂ 40-40 ਕਿੰਗਰਾ ਸਾਹਿਬ, ਤੁਹਾਡਾ ਪੁਆਇੰਟ ਬੜਾ ਕਲੀਅਰ ਹੈ ਕਿੰਗਰਾ ਸਾਹਿਬ, ਤੁਹਾਡਾ ਪੁਆਇੰਟ ਬੜਾ ਕਲੀਅਰ ਹੈ। ਕੇਂਦਰ ਸਰਕਾਰ ਨੇ ਬਿਨਾਂ ਸੋਚੇ ਸਮਝੇ ਲੋਕਡਾਊਨ ਲਾਇਆ, ਇਸ ਤੋਂ ਅੱਗੇ ਵਧੋ ਸਰ, ਹਜ਼ੂਰ ਸਾਹਿਬ ਤੋਂ ਸੰਗਤ ਆਉਂਦੀ ਹੈ, ਕੋਟਾ ਤੋਂ ਬੱਚੇ ਆਉਂਦੇ ਆ ਸਰ, ਸੁਣ ਲਓ ਕਿੰਗਰਾ ਸਾਹਿਬ, ਕੋਟਾ ਤੋਂ ਬੱਚੇ ਆਉਂਦੇ ਆ, ਸਰਕਾਰ ਨੇ ਲਾਪਰਵਾਹੀ ਵਰਤੀ ਸਰ ਕਿ ਨਹੀਂ ਵਰਤੀ, ਉਹਦਾ ਜਵਾਬ ਦੇ ਦਿਓ ਬਸ। ਮੈਂ ਉਸ ਤੋਂ ਅੱਗੇ ਆ ਰਿਹਾ ਗਾ ਕਿ ਜਦੋਂ ਹਜ਼ੂਰ ਸਾਹਿਬ ਤੋਂ ਜਿਹੜੇ ਉੱਥੋਂ ਜਿਹੜੇ ਬੰਦੇ ਕਿਤੋਂ ਵੀ ਕਿਤੇ, ਪਹਿਲੀ ਗੱਲ ਤਾਂ ਹਰ ਪੰਜਾਬੀ ਦਾ ਇਹ ਬੁਨਿਆਦੀ ਅਧਿਕਾਰ ਹੈ ਕਿ ਉਹਨੂੰ ਪੰਜਾਬ ਆਉਣ ਦਿੱਤਾ ਜਾਵੇ, ਭਾਵੇਂ ਉਹ ਕਰੋਨਾ ਪੋਜ਼ਿਟਿਵ ਹੋਵੇ, ਭਾਵੇਂ ਉਹ ਕੈਂਸਰ ਦਾ ਪੀੜਿਤ ਹੋਵੇ, ਭਾਵੇਂ ਉਹ ਕਿਸੇ ਵੀ ਛੂਤ ਦੀ ਬਿਮਾਰੀ ਨਾਲ ਪੀੜਿਤ ਹੋਵੇ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਪੰਜਾਬ ਦਾ ਰਹਿਣ ਵਾਲਾ ਪੰਜਾਬੀ ਦੁਨੀਆ ਦੇ ਕਿਸੇ ਕੋਨੇ 'ਚ ਵੀ ਰਹਿੰਦਾ ਹੈ, ਉੱਥੇ ਬਿਮਾਰੀ ਫੈਲੀ ਹੈ ਅਤੇ ਉਹ ਪੰਜਾਬ ਨਹੀਂ ਆ ਸਕਦਾ। ਜੇ ਕੋਈ ਇਨਸਾਨ ਘਰੇ ਨਹੀਂ ਆ ਸਕਦਾ ਤਾਂ ਫਿਰ ਉਹ ਜਾ ਕਿੱਥੇ ਸਕਦਾ ਹੈ? ਸੋ ਉਹਨਾਂ ਦਾ ਬੁਨਿਆਦੀ ਅਧਿਕਾਰ ਸੀ ਹਜ਼ੂਰ ਸਾਹਿਬ ਤੋਂ ਘਰੇ ਆਉਣਾ, ਅਤੇ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਦੀ ਇਜਾਜ਼ਤ ਦੇ ਨਾਲ, ਇੱਕ ਇਜਾਜ਼ਤ ਕੇਂਦਰ ਸਰਕਾਰ ਨੇ ਦਿੱਤੀ ਹੈ ਅਤੇ ਉਹਦੇ 'ਚ ਕਿਹਾ ਸੀਗਾ ਕਿ ਦੋਨੇ ਸਟੇਟਾਂ ਆਪਸ 'ਚ ਕੋਆਰਡੀਨੇਟ ਕਰ ਲੈਣਗੀਆਂ। ਅਨਫਾਰਚੁਨੇਟਲੀ ਜਿਹੜੇ ਸਿੱਖ ਸ਼ਰਧਾਲੂ ਸੀ ਉਹ ਉਸ ਤਰ੍ਹਾਂ ਦੀ ਸਟੇਟ ਦੇ ਵਿੱਚ ਫਸੇ ਹੋਏ ਸੀ ਜਿੱਥੇ ਕਿ ਐਪੀਡੈਮਿਕ ਜਿਹੜਾ ਉਹ ਬਹੁਤ ਜ਼ਿਆਦਾ ਫੈਲਿਆ ਹੋਇਆ। ਹੁਣ ਦੂਜੀ ਗੱਲ, ਇਹਦੇ 'ਚ ਥੋੜ੍ਹੀ ਜਿਹੀ ਕੁਤਾਹੀ ਐਗਜ਼ੀਕਿਊਟਿਵ ਲੈਵਲ 'ਤੇ ਜ਼ਰੂਰ ਹੋਈ ਹੈ, ਪਾਲਿਸੀ ਲੈਵਲ 'ਤੇ ਕੋਈ ਕੁਤਾਹੀ ਨਹੀਂ ਹੋਈ। ਸਰਕਾਰ ਦੋ ਤਰ੍ਹਾਂ ਨਾਲ ਚੱਲਦੀ ਹੈ, ਇੱਕ ਤਾਂ ਸਰਕਾਰ ਚੱਲਦੀ ਹੈ ਪਾਲਿਸੀ ਲੈਵਲ 'ਤੇ,
ਮੁੱਖ ਮੰਤਰੀ ਕੈਬਨਿਟ ਚਲੋ ਚਲੋ ਤੁਸੀਂ ਇਹ ਮੰਨਿਆ ਐਗਜ਼ੀਕਿਊਟਿਵ ਲੈਵਲ ਤੇ ਲਾਪਰਵਾਹੀ ਹੋਈ ਹੈ ਠੀਕ ਹੈ ਕਿੰਗਰਾ ਸਾਹਿਬ ਤੁਸੀਂ ਮੰਨਿਆ ਕਿੰਗਰਾ ਸਾਹਿਬ ਬਿਲਕੁਲ ਐਗਜ਼ੀਕਿਊਟਿਵ ਲੈਵਲ ਤੇ ਗਲਤੀ ਠੀਕ ਹੈ ਸਰ ਠੀਕ ਹੈ ਕਿੰਗਰਾ ਸਾਹਿਬ ਵਾਪਸ ਤੁਸੀਂ ਲੈ ਕੇ ਆਏ ਸੰਗਤ ਨੂੰ ਜਿਹੜੀ ਵਾਪਸ ਆ ਰਹੀ ਹੈ ਤੁਸੀਂ ਲਿਆ ਰਹੇ ਹੋ ਪੰਜਾਬ ਸਰਕਾਰ ਲਿਆ ਰਹੀ ਹੈ ਮੈਂ ਇਹਦੇ ਬਾਰੇ ਦੋ ਗੱਲਾਂ ਕਰਨਾ ਚਾਹੁੰਦਾ ਕਿ ਦੇਖੋ ਸਭ ਤੋਂ ਪਹਿਲਾਂ ਤਾਂ ਇਸ ਤਰ੍ਹਾਂ ਦਾ ਇਹ ਜਿਹੜਾ ਮਹਾਮਾਰੀ ਹੈ ਪ੍ਰਕੋਪ ਇਸ ਤਰ੍ਹਾਂ ਦਾ ਕਿੰਗਰਾ ਸਾਹਿਬ ਕਈ ਜਵਾਬ ਯੈਸ ਨੋ ਵਿੱਚ ਤੈਅ ਹੋ ਜਾਂਦੇ ਕਿੰਗਰਾ ਸਾਹਿਬ ਤੁਸੀਂ ਪੰਜਾਬ ਸਰਕਾਰ ਲੈ ਕੇ ਆ ਰਹੀ ਹੈ ਸੰਗਤ ਨੂੰ ਵਾਪਸ ਇਹ ਤਾਂ ਪੁੱਛੋ ਵੀ ਕੌਣ ਕੇਂਦਰ ਸਰਕਾਰ ਨੇ ਜਿਹੜੀ ਇਜਾਜ਼ਤ ਦਿੱਤੀ ਹੈ ਪੰਜਾਬ ਸਰਕਾਰ ਨੇ ਉਹਦੇ ਤਹਿਤ ਹੀ ਪ੍ਰੋਟੋਕਾਲ ਬਣਾਇਆ ਪੰਜਾਬ ਸਰਕਾਰ ਲੈ ਕੇ ਆ ਰਹੀ ਹੈ ਸਰ ਕਿੰਗਰਾ ਸਾਹਿਬ ਔਰ ਪੰਜਾਬ ਸਰਕਾਰ ਲਿਆ ਕੇ ਆਪਣੀ ਜ਼ਿੰਮੇਵਾਰੀ ਨਿਭਾ ਰਹੀ ਹੈ ਗਰੇਵਾਲ ਸਾਹਿਬ ਤੁਸੀਂ ਵਾਪਸ ਲੈ ਕੇ ਆਏ ਹੋ ਜਾਂ ਪੰਜਾਬ ਸਰਕਾਰ ਵਾਪਸ ਲੈ ਕੇ ਆਈ ਹੈ ਸੰਗਤ ਨੂੰ ਦੇਖੋ ਇਸ ਗੱਲ ਵਿੱਚ ਕੋਈ ਝਿਜਕ ਨਹੀਂ ਗੀ ਸ਼੍ਰੋਮਣੀ ਅਕਾਲੀ ਦਲ ਪਹਿਲੇ ਦਿਨ ਦਾ ਹੀ ਡਿਮਾਂਡ ਕਰਦਾ ਸੀ ਕਿ ਸੰਗਤ ਨੂੰ ਆਪਣੇ ਆਪਣੇ ਘਰੇ ਹੀ ਲਿਆਂਦਾ ਜਾਵੇ ਉਹਦਾ ਕਾਰਨ ਇੱਕ ਕਿ ਉੱਥੇ ਸੰਗਤ ਸਰ ਤੁਹਾਡੀ ਮੰਗ ਮੰਨੀ ਗਈ ਜਾਂ ਪੰਜਾਬ ਸਰਕਾਰ ਦੀ ਮੰਨੀ ਗਈ ਮੈਂ ਤਾਂ ਉਸ ਕ੍ਰੈਡਿਟ ਵਾਰ ਦਾ ਸਵਾਲ ਕਰ ਰਿਹਾ ਸਰ ਬਹੁਤ ਕ੍ਰੈਡਿਟ ਵਾਰ ਹੋਈ ਇਸ ਤੇ ਇਹ ਦੇਖੋ ਜਿਹੜੀ ਜਸਟ ਡਿਮਾਂਡ ਹੁੰਦੀ ਆ ਉਹਦੇ ਚ ਕ੍ਰੈਡਿਟ ਡਿਸਕ੍ਰੈਡਿਟ ਦੀ ਗੱਲ ਨਹੀਂ ਹੁੰਦੀ ਸੀ ਇਹ ਮੰਗ 25 ਮਾਰਚ ਨੂੰ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਚਿੱਠੀ ਵੀ ਹੋਮ ਮਿਨਿਸਟਰ ਨੂੰ ਲਿਖੀ ਸੀ ਪਰ ਉਸ ਤੋਂ ਬਾਅਦ ਬੀਬਾ ਹਰਸਿਮਰਤ ਨੇ ਉਹਨੂੰ ਵਿਗੋਰਸਲੀ ਪਰਸਿਊ ਕਰਕੇ ਇਹ ਮਟੀਰੀਅਲਾਈਜ਼ ਹੋ ਗਿਆ ਜੇ ਆਦੇ ਟ੍ਰਾਂਸਪੋਰਟੇਸ਼ਨ ਸਟਾਰਟ ਹੋਈ ਦੋਨਾਂ ਦੇ ਸਾਂਝੇ ਉਦਮ ਨਾਲ ਵਾਪਸ ਆਏ ਸੰਗਤ ਵਾਪਸ ਆਈ ਦੋਨਾਂ ਦੇ ਸਾਂਝੇ ਉਦਮ ਨਾਲ ਇਹ ਕਹਿਣਾ ਚਾਹ ਰਹੇ ਹੋ ਹਾਂ ਬਿਲਕੁਲ ਚਲੋ ਠੀਕ ਹੈ ਛੋਟਾ ਜਿਹਾ ਵਕਫਾ ਲਵਾਂਗੇ ਵਕਫੇ ਤੋਂ ਵਾਪਸ ਆਵਾਂਗੇ ਕੋਰੋਨਾ ਵਿਰੁੱਧ ਕਿਹੜੀ ਲੜਾਈ ਚੁਲ ਜਾ ਪੰਜਾਬ ਕਹਿੰਦੇ ਤਿਰੰਗਾ ਲਹਿਰਾਉਣਾ ਹੈਗਾ ਤਿਰੰਗਾ ਲਹਿਰਾਉਣਾ ਤੇ ਰੋਸ ਪ੍ਰਗਟਾਉਣਾ ਹੈਗਾ ਤੇ ਵਰਤ ਰੱਖਣਾ ਹੈਗਾ ਇਹ ਵੀ ਵਿਰੋਧ ਜਿਤਾਉਣਾ ਹੈਗਾ ਕੋਰੋਨਾ ਤੇ ਕਿਹੜੀ ਪੋਲਿਟਿਕਸ ਵਿੱਚ ਉਲਝਿਆ ਹੋਇਆ ਪੰਜਾਬ ਸਵਾਲ ਇੱਕੋ ਹੀ ਪੁੱਛਣਾ ਸੀ ਬ੍ਰੇਕ ਤੋਂ ਬਾਅਦ ਫਿਰ ਵਾਪਸ ਆ ਰਹੇ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕੋਰੋਨਾ ਨਾਲ ਲੜਦੇ ਪੰਜਾਬ ਨੂੰ ਸਿਆਸਤ ਕਿਹੜੇ ਸੰਕਟ ਵੱਲ ਲਿਜਾ ਰਹੀ ਹੈ ਗਰੇਵਾਲ ਸਾਹਿਬ ਇੱਕ ਬਹੁਤ ਸੰਖੇਪ ਵਿੱਚ ਮੈਨੂੰ ਜਵਾਬ ਦੇ ਦਿਓ ਟੂ ਦਾ ਪੁਆਇੰਟ ਮੈਨੂੰ ਜਵਾਬ ਚਾਹੀਦਾ ਤੁਹਾਡਾ ਤਾਂ ਸਿੱਖ ਜਥੇਬੰਦੀਆਂ ਨਾਲ ਬੜਾ ਅੱਛਾ ਤਾਲਮੇਲ ਹੈਗਾ ਤੁਹਾਡੀ ਪਾਰਟੀ ਦਾ SCPC ਦਾ ਹੋਰ ਜਿੰਨੀਆਂ ਤੁਹਾਡੀਆਂ ਨੁਮਾਇੰਦੇ ਜਥੇਬੰਦੀਆਂ ਹੈਗੀਆਂ ਸਵਾਲ ਇਹ ਹੈਗਾ ਬਲਵਿੰਦਰ ਸਿੰਘ ਹੈ ਗੁਰਦੁਆਰਾ ਲੰਗਰ ਸਾਹਿਬ ਸ਼੍ਰੀ ਹਜ਼ੂਰ ਸਾਹਿਬ ਉਹਨਾਂ ਦਾ ਬਿਆਨ ਆਇਆ ਵੀਡੀਓ ਵੀ ਜੇ ਤੁਸੀਂ ਕਹਿੰਦੇ ਹੋ ਤਾਂ ਤੁਸੀਂ ਸੁਣ ਲਿਓ ਤੁਹਾਨੂੰ ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਤੁਹਾਨੂੰ ਵੀ ਸੁਣਾ ਦੂੰਗਾ ਉਹਨਾਂ ਦਾ ਬਿਆਨ ਹੈ ਕਿ ਸ਼੍ਰੀ ਹਜ਼ੂਰ ਸਾਹਿਬ ਤੋਂ ਵਾਪਸ ਗਈ ਸੰਗਤ ਦੀ 3-3 ਵਾਰ ਮੈਡੀਕਲ ਜਾਂਚ ਹੋਈ ਹੈ ਕਿਸੇ ਵਿੱਚ ਕੋਈ ਡਿਫੈਕਟ ਨਹੀਂ ਸੀ ਇਹਦਾ ਮਤਲਬ ਕੀ ਸਰ ਗਰੇਵਾਲ ਸਾਹਿਬ ਜੇ ਪੰਜਾਬ ਸਰਕਾਰ ਨੇ ਲਾਪਰਵਾਹੀ ਕੀਤੀ ਹੈ ਉੱਥੋਂ ਜੇ ਇਹ ਰਿਪੋਰਟ ਦੱਸੀ ਜਾ ਰਹੀ ਹੈ ਕਿ ਕਿਸੇ ਵਿੱਚ ਕੋਈ ਡਿਫੈਕਟ ਨਹੀਂ ਸੀਗਾ ਇਹਦਾ ਮਤਲਬ ਇਹ ਹੋ ਸਕਦਾ ਕਿ ਰਸਤੇ ਵਿੱਚ ਸਾਰੀਆਂ ਚੀਜ਼ਾਂ ਹੋ ਗਈਆਂ ਜਾਂ ਕੋਰੋਨਾ ਦੇ ਸਿੰਪਟਮ ਜਿਵੇਂ ਤੁਸੀਂ ਕਹਿ ਰਹੇ ਪਤਾ ਨਹੀਂ ਲੱਗਦਾ ਪਿਆ ਉਹ ਪਤਾ ਪੰਜਾਬ ਸਰਕਾਰ ਨੂੰ ਨਹੀਂ ਲੱਗੇ ਇਸ ਨੁਕਤੇ ਵੱਲ ਜਾਇਆ ਜਾ ਸਕਦਾ ਕਿ ਨਹੀਂ ਜਾਇਆ ਜਾ ਸਕਦਾ ਗਰੇਵਾਲ ਦੇਖੋ ਇਸ ਗੱਲ ਵਿੱਚ ਕੋਈ ਦੋ ਰਾਇਆ ਨਹੀਂ ਗਿਆ ਕਿ ਐਪਰੈਂਟਲੀ ਕੋਈ ਵੀ ਯਾਤਰੂ ਉੱਥੇ ਤੁਰਨ ਵੇਲੇ ਸਿੱਖ ਨਹੀਂ ਸੀ ਲੱਗ ਰਿਹਾ ਕਿਉਂਕਿ ਇਲੈਕਟ੍ਰੋਨਿਕ ਮੀਡੀਆ ਤੇ ਦੇਖਿਆ ਤੇ ਖਾਸ ਤੌਰ ਤੇ ਜਿਹੜੇ 40 ਦਿਨ ਦੇ ਰਹਿ ਰਹੇ ਆ ਜੇ ਉਹਨਾਂ ਚੋਂ ਕੋਈ ਸਿੱਖ ਹੁੰਦਾ ਜਿਹਨੂੰ ਕਹਿ ਸਕਦੇ ਉਹ ਢਿੱਲਾ ਹੁੰਦਾ ਉਹ ਵਿਜੀਬਲ ਹੁੰਦਾ ਤੇ ਨਾਲ ਵਾਲਿਆਂ ਨੇ ਉਹਨਾਂ ਤੋਂ ਸੁਚੇਤ ਹੋ ਜਾਣਾ ਸੀਗਾ ਹੁਣ ਦੇਖਣ ਵਾਲੀ ਤਾਂ ਗੱਲ ਇੰਨੀ ਹੋਈ ਹੈ KP ਜੀ ਕਿ ਇਹ ਬਿਮਾਰੀ ਕਿੱਥੋਂ ਹੋਈ ਕਈ ਦਫ਼ਾ ਇਹ ਹੁੰਦਾ ਕਿ ਇਹ ਸਿੰਪਟਮਸ ਹੁੰਦੇ ਆ ਕਿ ਮਤਲਬ ਸਿੰਪਟਮਸ ਹੁੰਦੇ ਇਨਫੈਕਸ਼ਨ ਹੁੰਦੀ ਆ ਪਰ ਔਨ ਫੇਸ ਆਫ ਇਟ ਉਹ ਬੰਦਾ ਹੈਲਦੀ ਲੱਗਦਾ ਤੇ ਇਹ ਕੇਸਿਸ ਉਸ ਤਰ੍ਹਾਂ ਦੇ ਨਿਕਲੇ ਨੇ ਤੋ ਇਸ ਕਰਕੇ ਜੋ ਵੀ ਆ ਮੈਂ ਕਹਿੰਦਾ ਹੁਣ ਇਹ ਸਰਕਾਰ ਨੂੰ ਜ਼ਿੰਮੇਵਾਰੀ ਨਾਲ ਇਹਨਾਂ ਦੀ ਟ੍ਰੀਟਮੈਂਟ ਕਰਨੀ ਚਾਹੀਦੀ ਆ ਉਹਨਾਂ ਦਾ ਘਰ ਆਉਣਾ ਹੱਕ ਸੀਗਾ ਉਹ ਸਹੀ ਫੈਸਲਾ ਉਹ ਸਹੀ ਡਿਮਾਂਡ ਸੀ ਅਕਾਲੀ ਦਲ ਠੀਕ ਹੈ ਕਿੰਗਰਾ ਸਾਹਿਬ ਇਹ ਇਹਨਾਂ ਨੇ ਇੱਕ ਗੱਲ ਤਾਂ ਬੜੀ ਸਾਫ਼ ਕਰਤੀ ਹੈ ਕਿ ਪਤਾ ਨਹੀਂ ਲੱਗਦਾ ਕਈ ਵਾਰੀ ਲੱਛਣ ਹੈ ਜਾਂ ਨਹੀਂ ਹੈ ਕਿੰਗਰਾ ਸਾਹਿਬ ਪਰ ਹੁਣ ਵੀ ਜਿੰਨੀਆਂ ਗਲਤੀਆਂ ਹੋ ਚੁੱਕੀਆਂ ਸਰਕਾਰ ਤੋਂ ਜਿੰਨੀਆਂ ਵੀ ਗਲਤੀਆਂ ਕਿੰਗਰਾ ਸਾਹਿਬ ਉਹਨੂੰ ਸੁਧਾਰਿਆ ਜਾ ਸਕਦਾ ਕਿ ਨਹੀਂ ਸੁਧਾਰਿਆ ਜਾ ਸਕਦਾ ਕਿਉਂਕਿ ਹੁਣ ਮੌਕਾ ਇਹ ਹੈ ਇਕੱਲੇ ਤਾਂ ਨਹੀਂ ਹੈਗੀ ਜਿਹੜੀ ਸੰਗਤ ਹੁਣ ਆ ਗਈ ਇਸ ਤੋਂ ਬਾਅਦ ਆਉਣਾ ਹੀ ਕਿਸੇ ਨੇ ਨਹੀਂਗਾ ਹੋਰਾਂ ਲੋਕਾਂ ਨੇ ਵੀ ਆਉਣਾ ਹੋਰ ਸੰਗਤ ਨੇ ਵੀ ਆਉਣਾ ਕੋਟਾ ਤੋਂ ਵੀ ਵਾਪਸ ਹੋਣਾ ਪ੍ਰਵਾਸੀ ਮਜ਼ਦੂਰਾਂ ਵਾਲਾ ਮਸਲਾ ਵੀ ਹੈਗਾ ਤੁਹਾਨੂੰ ਪਤਾ ਹੋਊਗਾ ਫਾਜ਼ਿਲਕਾ ਤੋਂ ਜਿਹੜੇ ਆਏ ਆ ਉੱਥੇ ਵੀ ਹੰਗਾਮਾ ਹੋਇਆ ਕਿੰਗਰਾ ਸਾਹਿਬ ਦੇਖੋ KP ਗੱਲ ਇਹ ਹੈ ਕਿ ਜਦੋਂ ਵੀ ਇੱਕ ਪ੍ਰੋਟੋਕਾਲ ਡਰਾ ਹੁੰਦਾ ਹੈਗਾ ਇਸ ਤਰ੍ਹਾਂ ਦੀ ਇਨਫੈਕਸ਼ਨ ਡਿਜ਼ੀਜ਼ ਜਿਹੜੀ ਹੈ ਜਿਹੜੇ ਅਸਿੰਪਟੋਮੈਟਿਕ ਹੁੰਦੇ ਆ ਬੰਦੇ ਜਿਵੇਂ ਕਿ ਗਰੇਵਾਲ ਸਾਹਿਬ ਨੇ ਕਿਹਾ ਦੇ ਆਰ ਉਹ ਜ਼ਿਆਦਾ ਖਤਰਨਾਕ ਹੁੰਦੇ ਆ ਕਿਉਂਕਿ ਉਹ ਆਪਣੇ ਆਪ ਨੂੰ ਬਿਮਾਰ ਨਹੀਂ ਸਮਝਦੇ ਬਾਕੀ ਜਿਹੜੀ ਕਿ ਜਿੱਥੋਂ ਤੱਕ ਇਹਨਾਂ ਦੀ ਗੱਲ ਹੈ ਹਜ਼ੂਰ ਸਾਹਿਬ ਤੋਂ ਚੱਲੇ ਨੇ ਇੱਕ ਦਿਨ ਦਾ ਪੈਂਡਾ ਤਾਂ ਹੈ ਨਹੀਂ ਸੀ ਇਹ ਰਾਹ 'ਚ ਕਿਤੇ ਚਾਹ ਵੀ ਪੀਤੀ ਹੋਣੀ ਹੈ ਕਿਤੇ ਰੋਟੀ ਵੀ ਖਾਧੀ ਹੋਣੀ ਹੈ ਉਸ ਕਰਕੇ ਇਹ ਹੋ ਸਕਦਾ ਇਨਫੈਕਸ਼ਨ ਜਿਹੜੀ ਹੈ ਰਾਹ ਦੇ ਵਿੱਚੋਂ ਵੀ ਕਿਤੋਂ ਕੈਪਚਰ ਹੋ ਸਕਦੀ ਹੈ ਦੂਜੀ ਗੱਲ ਜਿਹੜੀ ਹੈ ਇਸ ਇਨਫੈਕਸ਼ਨ ਦੇ ਵਿੱਚ ਪਹਿਲੇ 4-5 ਦਿਨ ਜਿਹੜਾ ਕੋਈ ਸਿਮਟਮ ਨਹੀਂ ਆਉਂਦਾ ਪਰ ਬੰਦਾ ਇਨਫੈਕਸ਼ੀਅਸ ਹੁੰਦਾ ਹੈ ਇਸ ਕਰਕੇ ਉਹ ਕਿਸੇ ਬੰਦੇ ਨੂੰ ਜਿਹੜਾ ਇਹ ਸਿਮਟੋਮੈਟਿਕ ਬੰਦਾ ਮਿਲਦਾ ਹੈਗਾ ਉਹਨੂੰ ਲੱਗਦਾ ਕਿ ਮੈਂ ਰਿਸ਼ਤੇ ਵਿੱਚ ਬੰਦੇ ਨੂੰ ਮਿਲਿਆ ਪਰ ਉਹਦੇ ਸਿਮਟਮ ਹੁੰਦੇ ਆ ਪਰ ਤੁਸੀਂ ਤਾਂ ਸਰ ਉਹਨਾਂ ਨੂੰ ਘਰੋਂ ਘਰੀ ਭੇਜਤਾ ਨਾ ਸਰ ਕਿੰਗਰਾ ਸਾਹਿਬ ਤੁਸੀਂ ਤਾਂ ਉਹਨਾਂ ਨੂੰ ਘਰੋਂ ਘਰੀ ਭੇਜਤਾ ਸਵਾਲ ਤਾਂ ਇਹ ਹੈ ਉਹਨਾਂ ਨੂੰ ਕੁਆਰੰਟਾਈਨ ਕਰਦੇ ਪ੍ਰੋਪਰਲੀ ਉਹਨਾਂ ਰੱਖਦੇ ਜਗ੍ਹਾ ਤੁਸੀਂ ਜਗ੍ਹਾ ਡਿਸਾਈਡ ਕੀਤੀ ਸੀ ਸਰ ਉਹਨਾਂ ਦੇ ਆਉਣ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਰੱਖਣਾ ਕਿੱਥੇ ਹੈ ਦੇਖੋ ਸਵਾਲ ਤਾਂ ਇਹ ਹੈ ਨਾ ਸਰ ਕਿੰਗਰਾ ਸਾਹਿਬ ਇਹ ਮੈਂ
मैं थोनों फिर कह रहा एक गल कि जिहड़ियां सरकारां दी फंक्शनिंग है वो जिवें तुसीं आप मैं लिंक नहीं करता पर मैं थोनों एक उदाहरण दिना गोड़ी चंडी बरगाड़ी ते होम मिनिस्टर साहब कहिंदे मैं तां जिम्मेवार नहीं उहदे बारे उस तरह की गल हुंदी है सरकारां दे विच जिहड़ी जिहड़ी सरकार हुंदी है कैबिनेट हुंदी है वो पॉलिसी डिसीजन लैंदी है एग्जैक्टिव जिहड़ी उहदे है उहनूं फॉलो करदे है उहनूं इंप्लीमेंट करदे है ते कई वारी एग्जैक्टिव लैप्सिस हो जांदे है गोली चली बरगाड़ी ते सरकार नूं सवाल होण लग पे ये पॉलिसी लैवल ते इहो जिहा कुछ होया या नहीं होया सवाल ही नहीं है किंगरा साहब तुसीं सवाल ये कर रहे हो हुण कि बरगाड़ी चली गोली दे विच उदों दी सरकार दा रोल नहीं सी ते हुण जे ਸ਼ਰਧਾਲੂਆਂ ਦੇ ਮਾਮਲੇ ਵਿੱਚ ਸੰਗਤ ਦੇ ਮਾਮਲੇ 'ਚ ਕੁਤਾਹੀ ਹੋ ਗਈ ਇੱਥੇ ਵੀ ਸਰਕਾਰ ਦਾ ਰੋਲ ਨਹੀਂ ਐਗਜ਼ੀਕਿਊਟਿਵ ਲੈਵਲ ਤੇ ਦੇਖੋ ਬਸ ਇਹ ਕਹਿਣਾ ਚਾਹ ਰਹੇ ਹੋ ਕਿੰਗਰਾ ਸਾਹਿਬ ਨਹੀਂ ਇਹਦੇ 'ਤੇ ਲੈਪਸਿਸ ਇਹਦੇ 'ਚ ਲੈਪਸਿਸ ਹੋਏ ਹੈ ਉਹਨਾਂ ਲੈਪਸਿਸ ਦੀ ਸਰਕਾਰ ਚੰਗੀ ਤਰ੍ਹਾਂ ਇਨਕੁਆਇਰੀ ਕਰਾਏਗੀ ਔਰ ਜਿਹੜੇ ਬੰਦੇ ਜ਼ਿੰਮੇਵਾਰ ਹੈ ਉਹਨਾਂ ਨੂੰ ਜਿਸ ਤਰ੍ਹਾਂ ਦਾ ਵੀ ਸਰਕਾਰ ਦਾ ਇਹ ਦੇਖੋ ਇਟ ਇਜ਼ ਅ ਟਫ ਸਿਚੁਏਸ਼ਨ ਇਟ ਇਜ਼ ਸਿਚੁਏਸ਼ਨ ਮੱਚ ਵਰਸ ਦੈਨ ਦਾ ਵਾਰ ਵਾਰ ਦੇ ਵਿੱਚ ਐਨਮੀ ਤੁਹਾਨੂੰ ਸਾਹਮਣੇ ਦਿਸਦਾ ਹੁੰਦਾ ਹੈ ਤੁਸੀਂ ਜਿੱਤਦੇ ਹੋ ਜਾਂ ਹਾਰਦੇ ਹੋ ਕਈ ਲੋਕ ਕਹਿੰਦੇ ਅਸੀਂ ਕਰੋਨਾ ਦੀ ਜੰਗ ਜਿੱਤਣੀ ਹੈ ਇਹ ਜੰਗ ਜਿੱਤੀ ਨਹੀਂ ਜਾਣੀ ਇਹ ਬੰਦੇ ਮਰਨੇ ਜ਼ਰੂਰ ਹੈ ਇਸ ਜੰਗ ਦੇ ਵਿੱਚ ਇਹ ਸਾਨੂੰ ਸ਼ਹਾਦਤ ਦੇ ਕੇ ਲੋਕਾਂ ਦੇ ਮਰਨ ਤੋਂ ਬਾਅਦ ਹੀ ਕਰੋਨਾ ਦੇ ਉੱਤੇ ਕਾਬੂ ਪੈਣਾ ਹੈਗਾ ਇਹ ਕੋਈ ਫਿਜ਼ੀਕਲ ਲੜਾਈ ਨਹੀਂ ਹੈ ਕੋਈ ਟੈਰੀਟੋਰੀਅਲ ਆਰਮੀ ਦੀ ਲੜਾਈ ਨਹੀਂ ਹੈ ਇਹ ਇੱਕ ਐਪੀਡੈਮਿਕ ਦੇ ਵਿਰੁੱਧ ਜਿਹੜੀ ਹੈ ਉਹ ਜੰਗ ਹੈ ਜਿਹੜੀ ਉਹਦੀ ਇਨਸਾਨੀਅਤ ਦੀ ਨਾ ਕਿ ਪੰਜਾਬੀਆਂ ਦੀ ਪੂਰੇ ਦੁਨੀਆ ਦੇ ਵਿੱਚ ਸਰ ਤੁਹਾਡੀਆਂ ਗੱਲਾਂ ਬਿਲਕੁਲ ਠੀਕ ਹੈ ਕਿੰਗਰਾ ਸਾਹਿਬ ਬਿਲਕੁਲ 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 ਦਰੁਸਤ ਫਰਮਾ ਰਹੇ ਹੋ ਤੁਸੀਂ ਬਿਲਕੁਲ ਦਰੁਸਤ ਫਰਮਾ ਰਹੇ ਹੋ ਪਰ ਅੱਖਾਂ ਤਾਂ ਨਹੀਂ ਸਰ ਅੱਖਾਂ ਤਾਂ ਨਹੀਂ ਬੰਦ ਕਰ ਲੈਣੀਆਂ ਨਾ ਆਪਾਂ ਜੇ ਜੰਗ ਲੱਗੀ ਹੋਈ ਅੱਖਾਂ ਤਾਂ ਨਹੀਂ ਬੰਦ ਕਰ ਲੈਣੀਆਂ ਸੰਗਤ ਆ ਰਹੀ ਹੈ ਸ਼ਰਧਾਲੂ ਆ ਰਹੇ ਅਸੀਂ ਇੰਤਜ਼ਾਮ ਤਾਂ ਕਰਦੇ ਨਾ ਸਾਰੇ ਬਿਲਕੁਲ ਕਰ ਰਹੇ ਹੈ ਮੇਰੇ ਨਾਲ ਇੱਥੇ ਪਿੰਡ ਸੰਧਵਾ ਹੈਗਾ ਉੱਥੇ ਵੀ ਸ਼ਰਧਾਲੂ ਆਏ ਸੀ ਤੁਹਾਨੂੰ ਪਤਾ ਹੋਣਾ ਹੈਗਾ ਸੰਧਵਾ ਪਿੰਡ ਦੇ ਵਿੱਚ ਉਹਨਾਂ ਨੂੰ ਸਕੂਲ ਦੇ ਵਿੱਚ ਰੱਖਿਆ ਗਿਆ ਉੱਥੇ ਸਰਪੰਚ ਮੌਜੂਦ ਸੀ ਉੱਥੇ ਬੰਦੇ ਸਾਰੇ ਐਗਜ਼ੈਕਟਿਵ ਬੰਦੇ ਮੌਜੂਦ ਸੀ ਉੱਥੇ ਪੁਲਿਸ ਮੌਜੂਦ ਸੀ ਸਾਰਾ ਪ੍ਰਬੰਧ ਮੌਜੂਦ ਸੀ ਉਹਨਾਂ ਦੇ ਵਿੱਚੋਂ ਸਾਰੇ ਉੱਥੇ ਤੁਹਾਡੇ ਡਿਪਟੀ ਕਮਿਸ਼ਨਰ ਚੰਗੇ ਕੰਮ ਕਰਦੇ ਪਏ ਆ ਜੀ ਸਾਰੇ ਕਿਤੇ ਇਹੋ ਜਿਹਾ ਹੋ ਰਿਹਾ ਕਿ ਨਹੀਂ ਹੋ ਰਿਹਾ ਸਵਾਲ ਤਾਂ ਇਹ ਆ ਉੱਥੇ ਤੁਹਾਡੇ ਡਿਪਟੀ ਕਮਿਸ਼ਨਰ ਚੰਗਾ ਕੰਮ ਕਰਦੇ ਪਏ ਆ ਦੇਖੋ ਕਿਤੇ ਵੀ ਜਿਹੜਾ ਬੰਦਾ ਭਾਂਡੇ ਮਾਂਜੇਗਾ ਉਸੇ ਤੋਂ ਖੜਕਣਗੇ ਤੇ ਟੁੱਟਣਗੇ ਇੱਕ ਅੱਧਾ ਕੋਈ ਨਾ ਕੋਈ ਲੈਪਸ ਹੋਇਆ ਇਹਦੇ ਵਿੱਚ ਜ਼ਰੂਰ ਹੋਇਆ ਲੈਪਸ ਮੈਂ ਨਹੀਂ ਕਹਿੰਦਾ ਕਿਉਂਕਿ ਲੈਪਸ ਨਹੀਂ ਹੋਇਆ ਪਰ ਲੈਪਸ ਕਿਸ ਲੈਵਲ ਤੇ ਹੋਇਆ ਇਹ ਦੇਖਣ ਵਾਲੀ ਗੱਲ ਹੁੰਦੀ ਹੈ ਇਹ ਲੈਪਸ ਜਿਹੜਾ ਫਰੰਟ ਲਾਈਨ ਦੇ ਉੱਤੇ ਹੋਇਆ ਹੈਗਾ ਇਹ ਜਿਹੜਾ ਫਰੰਟ ਲਾਈਨ ਸਟਾਫ ਹੈ ਉੱਥੇ ਲੈਪਸ ਹੋਇਆ ਔਰ ਇਹ ਜ਼ਰੂਰ ਇਸ ਲੈਪਸ ਬਾਰੇ ਜ਼ਿੰਮੇਵਾਰ ਲੋਕਾਂ ਦਾ ਪੁੱਛੇ ਕਿਛ ਹੋਏਗੀ ਠੀਕ ਹੈ ਸਰ ਮੈਂ ਤਾਂ ਮੁਕਰਨਾ ਨਹੀਂ ਚਾਹੁੰਦਾ ਠੀਕ ਹੈ ਸਰ ਠੀਕ ਹੈ ਗਰਵਲ ਸਾਹਿਬ ਤੁਸੀਂ ਇੱਕ ਮਿੰਟ 'ਚ ਅਸਤੀਫਾ ਮੰਗ ਲੈਂਦੇ ਹੋ ਸਿਹਤ ਮੰਤਰੀ ਅਸਤੀਫਾ ਦੇ ਦੇਵੇ ਉਹ ਅਸਤੀਫਾ ਦੇ ਦੇਵੇ ਅਸਤੀਫਿਆਂ ਤੋਂ ਬਿਨਾਂ ਆਪਾਂ ਅੱਗੇ ਨਹੀਂ ਵੱਧ ਸਕਦੇ ਸਰ ਗਰੇਵਾਲ ਸਾਹਿਬ ਮੈਂ ਆ ਰਿਹਾ ਕਿੰਗਰ ਸਾਹਿਬ ਆ ਰਿਹਾ ਗਰੇਵਾਲ ਸਾਹਿਬ ਦੇਖੋ KP ਜੀ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਕਿ ਇਹ ਇੱਕ ਕਹਾਣੀ ਨਹੀਂ ਚੇਨ ਹੈ ਮੇਰੀ ਗੱਲ ਦਾ ਬੁਰਾ ਨਾ ਮੰਨਣਾ ਨਾ ਮੈਂ ਇਹਨੂੰ ਗੱਲ ਲਾ ਕੇ ਕਰ ਰਿਹਾ ਸਿਰਫ ਫੈਕਟਸ ਐਕਸਪਲੇਨ ਕਰ ਰਿਹਾ ਕੌਮ ਦਾ ਹੀਰਾ ਭਾਈ ਨਿਰਮਲ ਸਿੰਘ ਚਲੇ ਗਿਆ ਕੁਛ ਘੰਟਿਆਂ ਚਲੇ ਗਿਆ ਉਹਦੀ ਆਡੀਓ ਵਾਇਰਲ ਹੋਈ ਉਹਨੇ ਕਿਹਾ ਮੇਰੀ ਕੋਈ ਦੇਖਭਾਲ ਨਹੀਂ ਹੋ ਰਹੀ ਮੈਂ ਇਹ ਮੇਰੀ ਆਖਰੀ ਫਤਿਹ ਸਮਝੀ ਜਾਵੇ ਉਹਨਾਂ ਨੇ ਪਰਿਵਾਰ ਨੂੰ ਗੱਲ ਕਹੀ ਫਿਰ ਤੁਸੀਂ ਅੰਦਾਜ਼ਾ ਲਾਓ ਕਿ ACP ਆਪਣਾ ਓਲੀ ਉਹ ਲੁਧਿਆਣੇ ਟ੍ਰੀਟ ਹੋਣ ਦੇ ਬਾਵਜੂਦ ਚਲੇ ਗਿਆ ਪਰ ਇੱਕ ਤਸੱਲੀ ਹੋਈ ਕਿ ਕੋਹਲੀ ਦੇ ਮਰਨ ਤੋਂ ਬਾਅਦ ਸਿਸਟਮ ਨੇ ਕੰਮ ਕੀਤਾ ਉਹਨੂੰ ਸਲਾਮੀ ਵੀ ਦਿੱਤੀ ਗਈ ਉਹਨੂੰ ਰਿਸਪੈਕਟਫੁਲੀ ਵਿਦਾ ਵੀ ਕੀਤਾ ਗਿਆ ਉੱਥੇ ਸੀਨੀਅਰ ਆਫਿਸਰ ਵੀ ਉਹਦੇ ਕਰਮੇਸ਼ਨ ਤੇ ਗਏ ਪਰ ਜਿਵੇਂ ਭਾਈ ਨਿਰਮਲ ਸਿੰਘ ਉਹਨਾਂ ਦੇ ਪਦਮ ਸ਼੍ਰੀ ਦੇ ਹੋਣ ਤੋਂ ਬਾਅਦ ਉਹਨਾਂ ਦੇ ਡੈੱਡ ਬਾਡੀ ਦੀ ਨਰਾਦਰੀ ਕੀਤੀ ਗਈ ਹੈ ਇਹ ਉਸ ਲੜੀ ਦੀ ਅਣਗਹਿਲੀ ਦੀ ਲੜੀ ਦੀ ਬਿਗਨਿੰਗ ਸੀਗੀ ਮੈਂ ਅੱਜ ਵੀ ਇਹ ਗੱਲ ਕਹਿਣੀ ਤੋਂ ਝਿਜਕਦਾ ਨਹੀਂ ਗਾ ਕਿ ਇਹਨੂੰ ਇਲਜ਼ਾਮਬਾਜ਼ੀ ਨਾ ਤਰਾਸ਼ੀ ਨਾ ਸਮਝਿਆ ਜਾਵੇ ਕੱਲ ਹੀ ਮੈਂ TV ਚੈਨਲ ਦੇਖ ਰਿਹਾ ਸੀਗਾ ਸਭ ਤੋਂ ਪਹਿਲੇ ਨੰਬਰ ਤੇ ਪੰਜਾਬ ਦੀ ਡੈਥ ਪਰਸੈਂਟੇਜ ਹੈ 7.15 ਤੋਂ ਸਟਾਰਟ ਹੋਈ ਸੀ ਤੇ ਹੁਣ 5.17 ਤੇ ਆਈ ਹੈ ਸਾਡੇ ਨਾਲ ਵਾਲਾ ਸੂਬਾ ਹਰਿਆਣਾ ਕੱਲ ਤੱਕ ਉਹਦੇ ਤੇ 300 ਤੋਂ ਵੱਧ ਬੰਦੇ ਇਨਫੈਕਟਡ ਸੀਗੇ ਪਰ ਉਹਨਾਂ 'ਚ ਡੈਥ ਕੁੱਲ ਸਿਰਫ ਤੇ ਸਿਰਫ 3 ਦੀ ਸੀਗੀ ਜਿਹੜੀ ਈਵਨ ਲੈਸ ਦੈਨ 1% ਸੀਗੀ ਸਾਡੇ ਜਿਹੜਾ ਹੈਗਾ ਸਭ ਤੋਂ ਵੱਡੀ ਤਰਾਸ਼ਦੀ ਇਹ ਹੈ ਕਿ ਜਿਹੜਾ ਡੈਥ ਰੇਟ ਹੈ ਐਸ ਕੰਪੇਅਰ ਟੂ ਦੀ ਇਨਫੈਕਸ਼ਨ ਉਹ ਬੜਾ ਹਾਈ ਹੈ ਉਹਦਾ ਵੀ ਦੱਸਣਾ ਤਾਂ ਪਊਗਾ ਨਾ ਕਿ ਕਿੱਥੇ ਲੈਪਸਿਸ ਹੈ ਕਿਉਂ ਡੈਥ ਰੇਟ ਸਾਡਾ ਪੰਜਾਬ ਦਾ ਜਿਹੜਾ ਅਗਾਂਹ ਵਧੂ ਸੂਬਾ ਹੈਗਾ ਉਹਦਾ ਸਭ ਤੋਂ ਵੱਧ ਡੈਥ ਰੇਟ ਕਿਉਂ ਆ ਲੈਪਸਿਸ ਤਾਂ ਹੈ ਨਾ ਹੁਣ ਤੁਸੀਂ ਦੱਸੋ ਕਿ ਉਹ ਜਿਹੜੀ ਅੰਮ੍ਰਿਤਸਰ ਤੁਹਾਡੇ ਇਲੈਕਟ੍ਰੋਨਿਕ ਮੀਡੀਆ ਨੇ ਦਿਖਾਈ ਆ ਮੈਂ ਤਾਂ ਦੇਖੀ ਆ ਵੀਡੀਓ ਤੁਹਾਡੀ ਨਿਊਜ਼ ਚੈਨਲ ਤੇ ਐਂਬੂਲੈਂਸ ਦੀ ਗੱਲ ਕਰ ਰਹੇ ਸੀ ਜਿਹੜੀ ਐਂਬੂਲੈਂਸ ਰਹਿਣ ਗਈ ਹੈ ਝਾੜੂ ਮਾਰੇ ਤੋਂ ਕਿੰਨੇ ਮਿੱਟੀ ਉੱਡ ਰਹੀ ਹੈ ਤੁਸੀਂ ਇੱਕ ਸੀਰੀਅਸ ਪੇਸ਼ੈਂਟਸ ਨੂੰ ਉੱਥੇ ਲੈਣ ਜਾ ਰਹੇ ਹੋ ਤੇ ਉਹ ਸਿਚੁਏਸ਼ਨ ਐਂਬੂਲੈਂਸ ਦੀ
ਹੁਣ ਉਸ ਗੱਲ ਤੇ ਜਿਹੜਾ ਵੀ ਗੱਲ ਕਿਸੇ ਦਾ ਲੈਪਸ ਹੈ ਉਸ ਲਈ ਉਹਨਾਂ ਨੂੰ ਉੱਤਰਦਾਈ ਤਾਂ ਹੋਣਾ ਪਊਣਾ ਜੀ। ਦੇਖੋ ਇਹ ਇਹ ਜਿਹੜੀ ਇਸ ਵੇਲੇ ਸਿਚੁਏਸ਼ਨ ਹੈ ਕੇਪੀ ਜੀ ਸਾਨੂੰ ਇਸ ਗੱਲ ਤੋਂ ਮੈਂ ਕਿੰਗਰਾ ਜੀ ਨਾਲ ਇਸ ਗੱਲ ਤੇ ਪੂਰੀ ਤਰ੍ਹਾਂ ਸਹਿਮਤ ਹੈ। ਬੜੀ ਸੀਰੀਅਸ ਸਿਚੁਏਸ਼ਨ ਹੈ। ਅੱਜ ਸਵੇਰੇ ਹੀ ਮੈਂ ਇਲੈਕਟ੍ਰੋਨਿਕ ਮੀਡੀਆ ਤੇ ਸੁਣਿਆ ਕਿ ਯੂਰਪ ਦੇ 4 ਦੇਸ਼ਾਂ ਵਿੱਚ ਬੱਚਿਆਂ ਵਿੱਚ ਕੋਈ ਨਵੀਂ ਤਰ੍ਹਾਂ ਦੀ ਇਨਫੈਕਸ਼ਨ ਆਈ ਆ, ਉਹ ਡਿਜ਼ੀਜ਼ ਦਾ ਹਲੇ ਪਤਾ ਹੀ ਨਹੀਂ ਲੱਗ ਰਿਹਾ, ਐਂਡ ਦੇ ਆਰ ਟਰਾਇੰਗ ਟੂ ਫਾਈਂਡ ਆਊਟ ਕਿ ਉਹਦਾ ਕੋਈ ਕੋਰਿਲੇਸ਼ਨ ਤਾਂ ਨਹੀਂ ਇਹਦੇ ਨਾਲ ਕਰੋਨਾ ਨਾਲ। ਉਹ ਕਹਿੰਦੇ ਜਿਹਦੇ ਨਾਲ ਬੱਚੇ ਥੋੜੇ ਥੋੜੇ ਅਪਸੈਟ ਹੋਣ ਲੱਗ ਪਏ, ਉਹ ਭਾਵੇਂ ਡਾਕਟਰ ਕਹਿੰਦੇ ਅਸੀਂ ਕੌਨਫੀਡੈਂਟ ਆ ਮੈਨੇਜ ਕਰ ਲਾਂਗੇ। ਇਹ ਐਡੇ ਚਿੰਤਾ ਵਾਲੇ ਮਾਮਲੇ ਵਿੱਚ ਮੈਡੀਕਲ ਦਾ ਜਿਹੜਾ ਕੰਮ ਹੈ, ਮੈਡੀਕਲ ਦਾ ਕੰਮ ਹੈ ਜਿਹੜਾ ਇਹ ਬੜੀ ਅਟੈਂਸ਼ਨ ਭਾਲਦਾ, ਜਿੰਨੀ ਅਟੈਂਸ਼ਨ ਚਾਹੁੰਦਾ ਇਹ ਸਿਚੁਏਸ਼ਨ ਇਸ ਵੇਲੇ ਓਨੀ ਹੈਲਥ ਸਰਵਿਸ ਨਹੀਂ ਦਿੱਤੀ ਜਾਂਦੀ। ਬੜੀ ਬੜੀ ਇੰਪੋਰਟੈਂਟ ਗੱਲ ਕੀਤੀ ਹੈ ਤੁਸੀਂ ਕਿੰਗਰਾ ਸਾਹਿਬ, ਇਹ ਬੜਾ ਕੁਛ ਹਜੇ ਸਟੱਡੀ ਕਰਨੀ ਪੈਣੀ ਹੈ, ਇਨਫੈਕਸ਼ਨ ਕਿਉਂ ਵੱਧ ਰਿਹਾ, ਹੋਰ ਚੀਜ਼ਾਂ ਕਿਉਂ ਜੁੜ ਰਹੀਆਂ, ਜਿਵੇਂ ਯੂਰਪ ਦਾ ਨਾ ਜ਼ਿਕਰ ਕੀਤਾ ਗਰੇਵਾਲ ਸਾਹਿਬ ਨੇ। ਕਿੰਗਰਾ ਸਾਹਿਬ ਸਵਾਲ ਇਹ ਹੈਗਾ, ਪੰਜਾਬ ਵਿੱਚ ਜਿਹੜਾ ਡੈਥ ਰੇਟ ਦਾ ਜ਼ਿਕਰ ਹੋ ਰਿਹਾ, ਇਹ ਨੈਸ਼ਨਲ ਲੈਵਲ 'ਤੇ ਇਸ ਇਹਨਾਂ ਮੁੱਦਿਆਂ 'ਤੇ ਡਿਬੇਟ ਹੋ ਰਹੀ ਹੈ। ਰਾਹੁਲ ਗਾਂਧੀ ਕੇਰਲਾ ਦੀ ਤਾਰੀਫ ਕਰਦੇ ਆ, ਉਹ ਕੇਰਲਾ ਤੋਂ ਐਮ ਪੀ ਹੈ, ਇਸ ਕਰਕੇ ਉਸ ਨੂੰ ਉਸ ਤਰੀਕੇ ਨਾਲ ਨਾ ਸੋਚਿਆ ਜਾਵੇ, ਉਹ ਪੰਜਾਬ ਦੀ ਤਾਰੀਫ ਕਿਉਂ ਨਹੀਂ ਕਰ ਪਾ ਰਹੇ ਕਿੰਗਰਾ ਸਾਹਿਬ, ਸਵਾਲ ਇਹ ਹੈ। ਦੇਖੋ ਦੇਖੋ ਕੇ ਪੀ ਇਹਦੇ 'ਚ ਇਸ ਤਰ੍ਹਾਂ ਹੁੰਦਾ ਹੈਗਾ, ਮੈਂ ਆਪ ਇੱਕ ਮਾਈਕਰੋਬਾਇਓਲੋਜਿਸਟ ਹਾਂ, ਮੇਰੀ ਸਪੈਸ਼ਲਾਈਜੇਸ਼ਨ ਮਾਈਕਰੋਬਾਇਓਲੋਜੀ ਹੈ, ਇਸ ਕਰਕੇ ਮੈਂ ਤੁਹਾਨੂੰ ਦੱਸਦਾ ਜਿਹੜੀ ਡਿਜ਼ੀਜ਼ ਅਫੈਕਟ ਕਰਦੀ ਹੈ ਕਿਹਨੂੰ ਲੱਗੀ ਹੈ ਇਹ ਮੈਟਰ ਕਰਦਾ ਹੈਗਾ। ਭਾਈ ਬਲਦੇਵ ਸਿੰਘ ਹੁਰੀ ਜਿਹੜੇ ਨਵਾਂਸ਼ਹਿਰ ਦੇ ਸੀ, ਉਹ ਵੀ ਇੱਕ 65 ਸਾਲ ਤੋਂ ਉੱਤੇ ਇਨਸਾਨ ਸੀ, ਉਹਨਾਂ ਨੂੰ ਵੀ ਕੋਮੋਰਬਿਡਿਟੀ ਸੀ। ਕੋਮੋਰਬਿਡਿਟੀ ਦਾ ਮਤਲਬ ਹੁੰਦਾ ਹੈ ਕਿ ਉਹਨਾਂ ਨੂੰ ਕਰੋਨਾ ਦੇ ਨਾਲ ਨਾਲ ਹੋਰ ਵੀ ਬਿਮਾਰੀਆਂ ਸੀ। ਇਸੇ ਤਰ੍ਹਾਂ ਭਾਈ ਨਿਰਮਲ ਸਿੰਘ ਹੋਰਾਂ ਨੂੰ ਵੀ ਕੋਮੋਰਬਿਡਿਟੀ ਸੀ, ਉਹਨਾਂ ਨੂੰ ਵੀ ਉਹਦੇ ਨਾਲ ਨਾਲ ਹੋਰ ਬਿਮਾਰੀਆਂ ਸੀ। ਇਹ ਕਰੋਨਾ ਦਾ ਇੱਕ ਕਰੈਕਟਰ ਹੈ ਕਿ ਜੇ ਇਹ 60 ਸਾਲ ਤੋਂ ਉੱਤੇ ਦੇ ਬੰਦੇ ਨੂੰ ਹੁੰਦੀ ਹੈ ਤੇ ਉਸ ਬੰਦੇ ਨੂੰ ਕੋਮੋਰਬਿਡਿਟੀ ਹੈ, ਨਾਲ ਹੋਰ ਕੋਈ ਬਿਮਾਰੀਆਂ ਨੇ। ਸਰ ਕਿੰਗਰਾ ਸਾਹਿਬ ਮੈਂ ਤੁਹਾਡੀ ਕੁਆਲੀਫਿਕੇਸ਼ਨ ਦੀ ਤੁਹਾਡੀ ਜਾਣਕਾਰੀ ਦਾ ਦਿੰਦਾ ਕਿੰਗਰਾ ਸਾਹਿਬ, ਮੈਨੂੰ ਇਹ 'ਚ ਕੋਈ ਸ਼ੱਕ ਨਹੀਂ, ਮੈਂ ਕੋਈ ਗਰੇਜ਼ ਨਹੀਂ, ਪਰ ਕਿੰਗਰਾ ਸਾਹਿਬ ਤੁਸੀਂ ਹੈਲਥ ਮਿਨਿਸਟਰੀ ਨੂੰ ਨਹੀਂ ਸੁਣਿਆ ਸ਼ਾਇਦ, ਮੈਂ ਭਾਰਤ ਦੀ ਹੈਲਥ ਮਿਨਿਸਟਰੀ ਨੂੰ, ਭਾਰਤ ਦੇ ਸਿਹਤ ਮੰਤਰਾਲੇ ਨੂੰ ਸੁਣਿਆ। ਸਰ ਸੁਣ ਤਾਂ ਲਓ ਕਿੰਗਰਾ ਸਾਹਿਬ ਸਵਾਲ ਤਾਂ ਲੈ ਲਓ। ਉਹ ਦੱਸ ਰਿਹਾ ਕਿ ਜਵਾਨਾਂ ਵਿੱਚ ਵੀ ਆ ਰਹੀ ਹੈ, ਬੱਚਿਆਂ ਵਿੱਚ ਵੀ ਇਹ ਵਾਇਰਸ ਆ ਰਿਹਾ। ਸਰ ਮੇਰਾ ਸਵਾਲ ਇਹ ਹੈਗਾ ਕਿ ਡੈਥ ਰੇਟ 'ਤੇ ਅਸੀਂ ਕਿਉਂ ਨਹੀਂ ਗੱਲ ਕਰ ਪਾ ਰਹੇ, ਇਹਦਾ ਮਤਲਬ ਸਾਡੇ ਸਿਹਤ ਸਹੂਲਤਾਂ ਦੇ ਵਿੱਚ ਕੋਈ ਨਾ ਕੋਈ ਉਨਤਾ ਹੀ ਹੈਗੀ, ਸਾਨੂੰ ਮੰਨਣੀ ਪਊਗੀ। ਕਿੰਗਰਾ ਸਾਹਿਬ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਨਾ, ਏਜ ਵੇਖ ਕੇ 60 ਤੋਂ ਉੱਪਰ, ਮੇਰਾ ਸਵਾਲ ਹੈ ਸਰ ਕਿਹਨੂੰ ਨਹੀਂ ਬਿਮਾਰੀ ਹੈਗੀ, ਕੋਈ ਇਮਿਊਨਿਟੀ ਤਾਂ ਕਿੰਨਿਆਂ ਦੀ ਵੀਕ ਹੈ, ਇਹ 80% ਤੋਂ ਉੱਪਰ ਹੋਊਗਾ ਜਿਹਨੂੰ ਕੋਈ ਨਾ ਕੋਈ ਬਿਮਾਰੀ ਹੈਗਾ। ਤੁਸੀਂ ਉਹ ਕਮੇਟੀ ਬਣਾਈ ਹੈ, ਕਮੇਟੀ ਜੇ ਤੁਸੀਂ ਇਹ ਕਹਿ ਦੋਗੇ 20 ਮੌਤਾਂ ਦੇ ਵਿੱਚੋਂ 16 ਕਿਸੇ ਹੋਰ ਬਿਮਾਰੀ ਕਰਕੇ ਉਹਨਾਂ ਦੇ ਕਰੋਨਾ ਜ਼ਿਆਦਾ ਅਸਰ ਕਰ ਗਿਆ, ਅਸੀਂ ਇਹ ਚੀਜ਼ ਪੇਸ਼ ਕਰਨਾ ਚਾਹ ਰਹੇ ਕਿੰਗਰਾ ਸਾਹਿਬ? ਦੇਖੋ ਕੇ ਪੀ, ਮੈਂ ਤੁਹਾਨੂੰ ਇੱਕ ਵਾਰੀ ਫੇਰ ਕਹਿਣਾ, ਇਹ ਨੌਜਵਾਨਾਂ ਨੂੰ ਵੀ ਹੁੰਦੀ ਹੈ, ਇਹ ਬੱਚਿਆਂ ਨੂੰ ਵੀ ਹੁੰਦੀ ਹੈ, ਇਹ 60 ਸਾਲ ਤੋਂ ਉੱਤੇ ਬੰਦਿਆਂ ਨੂੰ ਵੀ ਹੁੰਦੀ ਹੈ। ਨੌਜਵਾਨਾਂ ਦੇ ਵਿੱਚ ਜੇ ਤੁਸੀਂ ਇਹਨੂੰ ਕੰਪੇਅਰ ਕਰੋ ਸਪੈਨਿਸ਼ ਫਲੂ ਦੇ ਨਾਲ, ਸਪੈਨਿਸ਼ ਫਲੂ ਦੀ ਜਿਹੜੇ ਵਿੱਚ ਹੈ ਨੌਜਵਾਨਾਂ ਦੀ ਜ਼ਿਆਦਾ ਮੌਤ ਹੋਈ ਸੀ, ਬੁੜਿਆਂ ਦੀ ਘੱਟ ਹੋਈ ਸੀ। ਭਾਰਤ ਦੇ ਵਿੱਚ ਜਿਹੜਾ ਹੈ ਇਹ ਬਿਮਾਰੀ ਦਾ ਨਾ ਫੈਲਣ ਦਾ ਇੱਕ ਇਹ ਵੀ ਕਾਰਨ ਹੈਗਾ ਕਿ ਭਾਰਤ ਦੀ 60% ਆਬਾਦੀ ਜਿਹੜੀ ਹੈ, 65% ਉਹ ਨੌਜਵਾਨਾਂ ਦੀ ਆਬਾਦੀ ਹੈ, ਜਿਹੜੇ ਕਿ ਇਹ ਸਿਮਟੋਮੈਟਿਕ ਹੋ ਸਕਦੇ ਆ, ਲੇਕਿਨ ਉਹਨਾਂ ਉੱਤੋਂ ਬਜ਼ੁਰਗ ਜਿਹੜੇ ਹੈਗੇ ਉਹਨਾਂ ਨੂੰ ਜ਼ਿਆਦਾ ਖਤਰਾ ਹੋ ਸਕਦਾ ਹੈਗਾ। ਇਸ ਕਰਕੇ ਇਹ ਇਹਦੇ ਵਾਸਤੇ ਤੁਸੀਂ ਡਾਟਾ ਜਿਹੜਾ ਨਾ, ਉਹ ਇੱਕ ਕਹਿੰਦੇ ਬਾਕਸਰ ਦੇ ਨੱਕ ਵਰਗਾ ਹੁੰਦਾ ਜਿਹਦੇ 'ਚ ਹੱਡੀ ਨਹੀਂ ਹੁੰਦੀ, ਜਿੱਧਰ ਨੂੰ ਮਰਜ਼ੀ ਡਾਟੇ ਨੂੰ ਲਾ ਲਓ, ਤੁਸੀਂ ਪਰਸੈਂਟੇਜ ਕੱਢ ਲਓ, ਫਿਰ ਤੁਸੀਂ ਫੀਮੇਲ ਮੇਲ ਦੀ ਕੱਢ ਲਓ, ਤੁਸੀਂ ਏਜ ਦੀ ਕੱਢ ਲਓ, ਤੁਸੀਂ ਕੋਮੋਰਬਿਡਿਟੀ ਦੀ ਕੱਢ ਲਓ, ਇੱਕ ਇੱਕ ਡਾਟੇ ਨੂੰ ਲੈ ਕੇ ਕਿ ਪੰਜਾਬ ਦੇ ਵਿੱਚ ਡੈਥ ਰੇਟ ਜਿਹੜਾ 5% ਹੈ, ਉਹਦੇ ਜੇ ਤੁਸੀਂ ਅਨੈਲਿਸਿਸ ਕੀਤਾ ਜਾਵੇ, ਪੰਜਾਬ ਗਵਰਨਮੈਂਟ ਨੂੰ ਉਹਦਾ ਅਨੈਲਿਸਿਸ ਕਰਨਾ ਚਾਹੀਦਾ ਸੀ। ਮੈਂ ਪੂਰਾ ਸ਼ੋਰ ਹਾਂ, ਮੈਨੂੰ ਦੇ ਦਿਨ ਡਾਟਾ, ਮੈਂ ਵੀ ਅਨੈਲਿਸਿਸ ਕਰਕੇ ਦੱਸ ਦਿਆਂਗਾ ਕਿ ਉਹਦੇ ਕਾਰਨ ਜਿਹੜੇ ਆ ਮੈਂ ਬ੍ਰੇਕ ਲੈਣਾ ਪੈਣਾ ਮੈਨੂੰ ਵਾਪਸ ਆ ਰਿਹਾ। ਡੈਥ ਰੇਟ ਵਾਲਾ ਸਵਾਲ ਹੈ ਪੰਜਾਬ ਦਾ ਹਜੇ ਬਾਕੀ ਹੈਗਾ, ਸਿਹਤ ਸਹੂਲਤਾਂ ਵਾਲਾ ਸਵਾਲ ਬਾਕੀ ਹੈਗਾ, ਪਰ ਇਹਨਾਂ ਸਾਰੇ ਸਵਾਲਾਂ ਦੇ ਵਿਚਾਲੇ ਜਿਹੜੀ ਪੋਲਿਟਿਕਸ ਹੋ ਰਹੀ ਹੈ ਕਿ ਪੋਲਿਟਿਕਸ ਹੈ ਪੰਜਾਬ ਨੂੰ ਸੰਕਟ ਵਿੱਚੋਂ ਕੱਢ ਸਕੇਗੀ, ਸਾਡਾ ਸਵਾਲ ਤਾਂ ਇਹੀ ਹੈ। ਬ੍ਰੇਕ ਤੋਂ ਬਾਅਦ ਵਾਪਸ ਆ ਕੇ ਫਿਰ ਪੁੱਛਾਂਗੇ ਜ਼ਰੂਰ। ਅਸੀਂ ਟੂ ਦਾ ਪੁਆਇੰਟ ਵਿੱਚ ਸਵਾਲ ਇੱਕੋ ਪੁੱਛ ਰਹੇ ਹਾਂ, ਕਰੋਨਾ ਨਾਲ ਲੜਦੇ ਪੰਜਾਬ ਨੂੰ ਸਿਆਸਤ ਕਿਹੜੇ ਸੰਕਟ ਵੱਲ ਜਾ ਰਹੀ ਹੈ? ਹਾਲਾਂਕਿ ਸਵਾਲ ਸਾਨੂੰ ਇਹ ਪੁੱਛਣਾ ਚਾਹੀਦਾ ਸੀ ਸਿਆਸਤ ਕਿਹੜੇ ਸੰਕਟ 'ਚੋਂ ਕੱਢੇਗੀ, ਪਰ ਸਾਨੂੰ ਸਵਾਲ ਉਲਟ ਪੁੱਛਣਾ ਪੈ ਰਿਹਾ। ਕਿੰਗਰਾ ਸਾਹਿਬ ਤੁਸੀਂ ਆਪਣੀ ਗੱਲ ਪੂਰੀ ਕਰ ਲਓ ਫਟਾਫਟ ਪਲੀਜ਼। ਹਾਂ, ਇਹਦੇ ਵਿੱਚ ਕੀ ਹੁੰਦਾ, ਜਦੋਂ ਕੋਈ ਬੰਦਾ ਹਸਪੀਟਲ ਦੇ ਵਿੱਚ ਐਡਮਿਟ ਹੁੰਦਾ ਕੇ ਪੀ, ਤਾਂ ਉਹਦੇ 'ਚ ਉਹਦਾ ਜਿਹੜਾ ਦੋ ਚੀਜ਼ਾਂ ਮੋਨੀਟਰ ਕੀਤੀਆਂ ਜਾਂਦੀਆਂ। ਕਰੋਨਾ ਦੀ ਦਵਾਈ ਕੋਈ ਨਹੀਂ ਹੈਗੀ ਹੈ, ਇੱਕ ਤਾਂ ਉਹਨੂੰ ਹਾਈ ਟੈਂਪਰੇਚਰ ਨਾ ਹੋ ਜੇ, ਕਿਉਂਕਿ ਹਾਈ ਟੈਂਪਰੇਚਰ ਨਾਲ ਜਿਹੜਾ ਉਹ ਡੈਥ ਹੋ ਸਕਦੀ ਹੈ, ਇਸ ਕਰਕੇ ਉਹਦਾ ਜਿਹੜਾ ਐਂਟੀਪਾਇਰੇਟਿਵ ਡਰੱਗ ਦਿੱਤੀਆਂ ਜਾਂਦੀਆਂ।
दूजी रेट्रोवायरल ड्रग जिहड़ियां दित्तियां जांदियां सी उहनां दे वास्ते हले कंट्रोवर्सी चल रही है कि रेट्रोवायरल ड्रग इहदे ते किन्नी असर करदियां है। तीजा उहदा रेस्पिरेटर ते रेस्पिरेशन ते उहदा जिहड़ा हैगा ऑक्सीजन लैवल ब्लड दा मोनीटर करना पैंदा हैगा। ते जे किसी नूं रेस्पिरेशन की कोई प्रॉब्लम नहीं तां उहनूं हस्पताल च रख के दवाई देण की कोई लोड़ भी है नहीं इस बीमारी। ये कह देना कि साडियां सेहत जदों उहनूं रेस्पिरेशन की प्रॉब्लम आएगी उदों जिक्र किया मैं उस डिबेट नहीं जाना चाहता पर जलंधर के नोडल अफसर की कुताई सामने है ना सरकार को कार्रवाई करनी पई। किंगरा साहब विरोधी धर यही सवाल चुकती पी है कि साढ़े इतने इलाज नहीं मिल पा रहा जिस करके डेथ रेट ज्यादा है। किंगरा साहब नहीं इलाज की वजह नहीं डेथ रेट है मनो मेरी गल देखो कोमॉर्बिडिटी इज द मेन रीजन इलाज की वजह जो डेथ होंगी फरीदकोट के तीनों केस थी दो चो डिस्चार्ज हो चुके हैं दोनों नौजवान थी दोनों कोई होर बीमारी नहीं सी लुधियाने वाले बैठे गरेवाल साहब वो भी दस देंगे उस वेले देखो जिस वेले की गल है मैं तुम दसदा कि मैं पहली बार जो मास्क पाया मैं तुम अपना वीडियो दिखा सकता मैं जो 8 जनवरी मास्क पाया थोड़ा मैं दिखा सकता गा ये लोगों को उदो भी पता सीगा भी ये गड़बड़ होने वाली है क्योंकि मैं एक होटल ठहरिया सी जिथे चाइनीज ठहरे हुए थे सारे इहदा तुसीं डिपेंड करदा है कि किस वेले किस चीज़ नूं सीरियसली लैंदे हो सरकार सीरियस है कि नहीं हुण सर इस मुद्दे ते सरकार सीरियस है कि नहीं किंगरा साहब बहुत सीरियस है सरकार चलो ठीक है ठीक है ठीक है गरेवाल साहब सरकार बहुत सीरियस हैगी है जिहड़े भी इल्जाम तुसीं लाए है ये सरकार उन्हां इल्जामां नूं चंगी तरह सुनदी है समझदी पई है तुहाडे सहयोग दी उन्हां जरूरत है गरेवाल साहब सहयोग करो सरकार नूं केंद्र तो फंड लिया के दो इन्हों वार बार कह रहे केंद्र फंड नहीं दिंदी सानू के पी जी मैं पहला एक गल जरूर करनी चाहना किंगरा साहब ने मेरा ख्याल है थोड़े जे फैक्स तो इन्हां दे ध्यान च नहीं गए लुधियाने जद दी करोने लई 22 तरीक नू प्राइम मिनिस्टर ने जनता करफ्यू लाया 23 तरीक नू पंजाब गवर्नमेंट ने करफ्यू अनाउंस करता 23 मॉर्निंग तो करफ्यू लग गया 12 दिन लुधियाने विच करोना पेशेंट दी ट्रीटमेंट लई कोई वेंटीलेटर नहीं सीगा। तुसी इन्हां नूं कहो किंगरा साहब नूं इह तसल्ली कर लैण जे मेरी गल गलत हो मैनूं जो इह सज़ा सुणाउणगे मैं संगत कमिट करदा परिवार कोल। ठीक सैकंड गरेवाल साहब मेरा एक सवाल है लो सवाल इस नाल जुड़िया होया सर इस नाल जुड़िया होया गरेवाल साहब तुसी कह रहे हो 12 सुण लो मेरी गल प्लीज वेंटीलेटर मैं सर तुहाडा सवाल लै रहा सर वेंटीलेटर नहीं हैगा सी सर किन्ने सालां तों नहीं हैगे सी वेंटीलेटर उत्थे सुनो ना मैं तुहानूं गल दसदा मैं हुण इह जाती गल सी करनी नहीं सी चाहुंदा लुधियाने मैं एडवाइजर होने के नाते सरदार प्रकाश सिंह बादल नूं सिविल होस्पिटल लेके गया विन्नी महाजन सैकटरी हैल्थ सी उन्हां नूं नाल बुलाया सिविल सर्जन लुधियाना बुलाया तो उन्होंने कहा कि सिविल होस्पिटल विच कोई वेंटीलेटर की प्रोविजन नहीं वेंटीलेटर की प्रोविजन क्यों नहीं कि इत्थे ऑक्सीजन सिर्फ सिलेंडर नाल दित्ती जांदी है इत्थे जनरल सप्लाई जिहड़ी है पाइपां नाल आ रहा कोई सिस्टम नहीं। के पी जी तुसीं अज भी टैसट कर लो तुहाडे कोल 3 बंदिआं दे मैं नाम लैंदा जे मेरी गल झूठी होवे उहनूं चैक कर लैण 2,80,00,000 रुपया उस वेले गमाडा तों सरदार प्रकाश सिंह बादल ने हैल्थ डिपार्टमेंट नूं ट्रांसफर कराया एंड जिहड़ा उत्थे बंदा तुहाडा उस वेले सीगा इस डिपार्टमेंट दा एनेस्थीसिया दा उन्हें कहा बाल साहब मैं इत्थे ICU चला दूंगा पर मैनूं एक सरकार वालों शोर दो मैनूं 5 साल नहीं बदलणगे वह कह लगे काका तुसी इत्थे चला दो तुसी देखो 9 वेंटीलेटर लुधियाने आए 9 वेंटीलेटर डब्बियां च पए रहे किसी ने खोले नहीं गए। सुनो गल हुण जिहड़े लुधियाने हाल की सी मैं किंगरा साहब नूं दसना चाहुंदा कि अणगहली किवें आ अमरपुरा वाली औरत मरी मैं इन्हां नाल इस गल ते भी डिसएग्री करदा कि 60 तों उपर दे ही मरदे आ ਉਹ 42 ਸਾਲ ਦੀ ਸੀਗੀ ਨਾਟ ਨੈਸੈਸਰੀ ਉਹਨੂੰ ਨਹੀਂ ਨਹੀਂ ਮੈਂ ਸੁਣੋ ਨਾ ਮੇਰੇ ਕਿੰਗਰਾ ਸਾਹਿਬ ਮੇਰੀ ਬੇਨਤੀ ਸੁਣੋ ਕੋਹਲੀ ਤੁਹਾਡਾ ACP 52 ਸਾਲ ਦਾ ਸੀ ਦੇਖੋ ਮੇਰੀ ਗੱਲ ਦਾ ਬੁਰਾ ਨਾ ਮੰਨਣਾ ਆਪਾਂ ਇਹਨੂੰ ਜਿਵੇਂ ਪਾਲਿਸੀ ਹੈ ਪਾਲਿਸੀ ਯੂਨੀਫਾਰਮ ਬਣਨੀ ਚਾਹੀਦੀ ਹੈ ਉਸ ਪਾਲਿਸੀ ਯੂਨੀਫਾਰਮ ਨਹੀਂ ਜਿੰਨਾ ਬਣੂ ਸਿਸਟਮ ਦੀ ਪ੍ਰੋਟੋਕਾਲ ਦੀ ਉਹਨਾਂ ਹੁਣ ਮੈਨੂੰ ਇੱਕ ਗੱਲ ਦੱਸੋ ਕਿੰਗਰਾ ਸਾਹਿਬ ਜਿਆਦੇ ਪ੍ਰੋਟੋਕਾਲ ਗਵਰਨਮੈਂਟ ਆਫ ਇੰਡੀਆ ਨੇ ਕਲੀਅਰ ਕਰਤਾ ਗਵਰਨਮੈਂਟ ਆਫ ਸਟੇਟ ਨੇ ਕਲੀਅਰ ਕਰਤਾ ਕਿ ਜਿਹੜਾ ਬਾਹਰਾ ਬੰਦਾ ਆਊਗਾ ਉਹਦਾ ਮੈਡੀਕਲ ਹੋਊ ਤੇ ਉਹਨੂੰ ਕੁਆਰੰਟਾਈਨ ਕੀਤਾ ਜਾਊਗਾ
फिर 27 अप्रैल गवर्नमेंट ऑफ पंजाब नू दोबारा चिट्ठी कढ़ने दी क्यों लोड़ पई, क्यों नहीं सिस्टम फॉलो होया? ठीक है गरेवाल साहब, दूसरी गरेवाल साहब मेरे सवाल का जवाब तो दे दो गरेवाल साहब, तुसी किंगरा साहब नू सीधे संबोधन हो रहे हो, तुसी क्या तुसी किंगरा साहब एक मिनट प्लीज गरेवाल साहब तुसी कह रहे हो वेंटिलेटर नहीं हैगा सिविल अस्पताल लुधियाणे दा जिक्र कर रहे हो, किन्ने साल तो वेंटिलेटर नहीं सी सर गरेवाल साहब? तुसी तां ओ हस्पताल सुनो ना जी, ज्यादा हस्पताल चलिया, मैं ज्यादा एडवाइजर बनया, मैं आई थॉट कि मैं लुधियाणे दा हैगा सीएम दा एडवाइजर है, मैं इत्थे कुछ करा, मैं इत्थे स्कूलां दी भी अपग्रेडेशन कराई, इत्थे सीएम तो कह के जिहड़ा तुहाडा स्कूल है जिहदे च हुण बंदे रखे हुए ने ट्रांसफर करते इत्थे रन करो। हुण अज भी मैं कहना कि जिहड़ी अमरपुरे दी आशा कुमारी सीगी जे उहनूं वेंटीलेटर दी फैसिलिटी लुधियाणे मिल जांदी ਉਹ ਨਾ ਮਰਦੀ ਯੰਗ ਲੇਡੀ ਸੀਗੀ, ਉਹਨੂੰ ਪਟਿਆਲੇ ਰਜਿੰਦਰਾ ਹਸਪੀਟਲ ਲਿਜਾਣਾ ਪਿਆ ਵੈਂਟੀਲੇਟਰ ਦੀ ਪ੍ਰੋਵੀਜ਼ਨ ਕਰਕੇ। ਚਲੋ ਬੜਾ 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 ਅਫਸੋਸਨਾਕ ਹੈ ਕਿ ਲੁਧਿਆਣੇ ਵਰਗੇ ਸ਼ਹਿਰ 'ਚ ਵੈਂਟੀਲੇਟਰ ਨਹੀਂ ਮਿਲਦਾ ਗਰੇਵਾਲ ਸਾਹਿਬ, ਪਰ ਤੁਸੀਂ ਸਰਕਾਰੀ ਮੈਂ ਸਮਝ ਗਿਆ ਸਰ, ਸਰਕਾਰੀ ਮੈਨੂੰ ਮੈਂ ਸਮਝ ਗਿਆ ਸਰ, ਸਰਕਾਰੀ ਸਮਝ ਗਿਆ, ਪਰ ਇਹਦੇ ਵਿੱਚ ਵੀ ਕਈ ਹਸਪਤਾਲ ਆ ਜਿਹੜੇ ਹਸਪੀਟਲ ਉਹ ਸਰਕਾਰ ਨੇ ਪੈਨਲ ਦੇ ਵਿੱਚ ਰੱਖੇ ਹੋਏ ਆ, ਕਿੰਨੇ ਕਿਹੜੇ ਕੋਰੋਨਾ ਵਾਲਾ ਰੱਖੇ ਜੀ, ਉਹ ਤੋਂ ਬਾਅਦ ਡੈਥਸ ਤੋਂ ਬਾਅਦ ਰੱਖੇ ਨੇ, ਹਾਂ ਬਿਲਕੁਲ ਠੀਕ ਹੈ, ਨੋਟੀਫਿਕੇਸ਼ਨ ਬਾਅਦ ਹੋਇਆ। ਠੀਕ ਹੈ ਕਿੰਗਰਾ ਸਾਹਿਬ, ਕਿੰਗਰਾ ਸਾਹਿਬ ਤੁਹਾਡੀ ਪਾਰਟੀ ਮੈਂ ਤੁਹਾਡੀ ਪਾਰਟੀ 'ਤੇ ਸਵਾਲ ਹੈਗਾ ਕਿੰਗਰਾ ਸਾਹਿਬ, ਤੁਹਾਡੀ ਪਾਰਟੀ ਕਦੇ ਜੈ ਕਰਾ ਜੈ ਕੋਸ਼ ਕਰਦੀ ਹੈ? ਹੁਣ ਤੁਸੀਂ ਕਹਿ ਰਹੇ ਹੋ ਸਾਰਿਆਂ ਨੂੰ ਕਿ ਤੁਸੀਂ ਆ ਤਿਰੰਗਾ ਲਹਿਰਾਓ, ਕਿੰਗਰਾ ਸਾਹਿਬ ਆਪਾਂ ਕਿਹੋ ਜਿਹੀ ਸਿਆਸਤ ਵਿੱਚ ਪੈ ਗਏ ਹਾਂ? ਦੇਖੋ ਮੈਂ ਇਹਦੇ 'ਤੇ ਸਿਆਸਤ ਦੀ ਗੱਲ ਨਹੀਂ ਕਰਨਾ ਚਾਹੁੰਦਾ, ਗਰੇਵਾਲ ਸਾਹਿਬ ਨੇ ਸਾਰੀਆਂ ਸਿਆਸੀ ਗੱਲਾਂ ਕੀਤੀਆਂ, ਇਹ ਬਿਮਾਰੀ ਬਾਰੇ ਮੈਂ ਗੱਲ ਕਰਨਾ ਚਾਹੁੰਦਾ। ਇਸ ਤੋਂ ਕਿੰਗਰਾ ਸਾਹਿਬ ਨਹੀਂ, ਕਿੰਗਰਾ ਸਾਹਿਬ ਸਾਡੇ ਕੋਲ ਡਾਕਟਰ ਵੀ ਆਉਂਦੇ ਆ ਸਰ, ਅਸੀਂ ਸਮਝ ਲੈਂਦੇ ਉਹਨਾਂ ਤੋਂ, ਨਹੀਂ ਕਿੰਗਰਾ ਸਾਹਿਬ ਮੇਰੇ ਸਵਾਲ ਦਾ ਜਵਾਬ ਦੇ ਦਿਓ ਸਰ, ਕਿੰਗਰਾ ਸਾਹਿਬ ਮੇਰੇ ਸਵਾਲ ਦਾ ਜਵਾਬ ਦੇ ਦਿਓ। ਹਾਂ ਮੈਂ ਦੇ ਲਿਆ। ਹਾਂ ਤਿਰੰਗਾ ਲਹਿਰਾ ਕੇ ਕੀ ਹੋ ਜਾਊਗਾ, ਜੈਕਾਰਾ ਜੈਕੋਸ਼ ਲਾ ਕੇ ਕੀ ਹੋ ਜਾਊਗਾ ਸਰ? ਮੈਂ ਛੋਟੀ ਜਿਹੀ ਗੱਲ ਜਿਹੜੀ ਹੈ ਉਹ ਮੈਂ ਕਹਿਣ ਲੱਗਿਆਂਗਾ, ਜਿਹੜੀ ਇੱਕੋ ਹੀ ਗੱਲ ਕਹਿਣ ਕਿ ਪੰਜਾਬ ਦੀਆਂ ਸਿਹਤ ਸੇਵਾਵਾਂ ਜਿਸ ਹਾਲਤ 'ਚ ਵੀ ਨੇ ਉਹਦੇ ਵਿੱਚ 30 ਸਾਲ ਦਾ ਅਕਾਲੀ ਦਲ ਦਾ ਰਾਜ ਭਾਗ ਵੀ ਆ, ਉਹਨਾਂ ਨੇ ਸੁਧਾਰ ਲੈਣੀਆਂ ਸੀ, 10 ਸਾਲ ਇਕੱਠਾ ਵੀ ਰਿਹਾ ਉਦੋਂ ਸੁਧਾਰ ਲੈਣੀਆਂ ਸੀ, ਇਸ ਕਰਕੇ ਨਾ ਪਾਓ ਸਿਆਸਤ ਦੇ ਵਿੱਚ। ਹਾਂ ਜੈਕਾਰਾ ਜਿਹੜੀ ਤੁਸੀਂ ਗੱਲ ਕੀਤੀ ਹੈ, ਜਦੋਂ ਫੌਜਾਂ ਲੜਦੀਆਂ ਤੁਸੀਂ ਕਦੇ ਵੇਖੀਆਂ ਲੜਦੀਆਂ? ਜਦੋਂ ਸਾਡੀ ਫੌਜ ਜਿਹੜੀ ਆ ਚੀਨ ਦੇ ਵਿੱਚ ਹਾਰੀ ਸੀ, ਜਦੋਂ ਸਾਨੂੰ ਮੂੰਹ ਵੇਖਣਾ ਪਿਆ ਸੀ, ਉਦੋਂ ਕਿਸੇ ਅੰਗਰੇਜ਼ ਜਨਰਲ ਨੇ ਆਖਿਆ ਸੀ ਕਿ ਵੇਅਰ ਇਜ਼ ਦੈਟ ਆਰਮੀ ਵਿੱਚ ਰੇਜ਼ਿਸ ਦਾ ਸਲੋਗਨ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਜਦੋਂ ਫੌਜਾਂ ਕਿਸੇ ਵੀ ਜੰਗ ਦੇ ਉੱਤੇ ਲੜਦੀਆਂ ਉਦੋਂ ਜਕਾਰੇ ਛੱਡਣੇ, ਲੋਕਾਂ ਦਾ ਮੋਰਲ ਬੂਸਟ ਕਰਨਾ ਹੁੰਦਾ, ਉਸ ਤੋਂ ਵੱਧ ਕੁਛ ਨਹੀਂ ਹੁੰਦਾ ਗਾ। ਅਸੀਂ ਇਹ ਨਹੀਂ ਕਹਿੰਦੇ ਕਿ ਗੋ ਕਰੋਨਾ ਗੋ, ਥਾਲੀਆਂ ਨਾਲ ਕਰੋਨਾ ਭੱਜੇਗਾ, ਸੰਖਾਂ ਨਾਲ ਕਰੋਨਾ ਬਿਲਕੁਲ ਨਹੀਂ ਭੱਜਦਾ, ਜਕਾਰਿਆਂ ਨਾਲ ਕੋ ਕਰੋਨਾ। ਇਹ ਸਾਡੇ ਪ੍ਰਧਾਨ ਨੇ ਕਿਹਾ ਨਹੀਂ ਗਾ ਵੀ ਕਰੋਨਾ ਭੱਜ ਜਾਏਗਾ, ਕਿਸੇ ਨੇ ਨਹੀਂ ਕਿਹਾ ਕਿ 9 ਦੇ ਅੰਕੜੇ ਨਾਲ ਕਰੋਨਾ ਭੱਜੇਗਾ, ਕਿਸੇ ਨੇ ਨਹੀਂ ਕਿਹਾ ਕਿ ਰਾਹੂ ਕੇਤੂ ਨਾਲ ਕਰੋਨਾ ਭੱਜੇਗਾ, ਬਿਲਕੁਲ ਨਹੀਂ ਕਿਹਾ। ਉਹਨਾਂ ਨੇ ਕਿਹਾ ਕਿ ਯੂਨਿਟੀ ਦਿਖਾਉਣ ਵਾਸਤੇ ਅਸੀਂ ਜਕਾਰੇ ਛੱਡੋ, ਯੂਨਿਟੀ ਦਿਖਾਉਣ ਵਾਸਤੇ ਆਪਣੇ ਦੇਸ਼ ਦੇ ਪ੍ਰਤੀ ਜਿਹੜੀ ਤੁਹਾਡੀ ਹੈਗੀ ਹੈ ਉਹ ਦਿਖਾਉਣ ਵਾਸਤੇ ਜਿਹੜੀ ਨਮਰਤਾ ਸਮਾਜ ਦੇ ਪ੍ਰਤੀ ਝੰਡੇ ਚਲਾਓ। ਅਸੀਂ ਬਿਲਕੁਲ ਨਹੀਂ ਆਖਿਆ ਕਿ 9 ਵਜੇ ਆ ਹੋ ਜਾਏਗਾ, 9 ਤਰੀਕ ਨੂੰ। ਠੀਕ ਹੈ ਠੀਕ ਹੈ ਠੀਕ ਹੈ ਕਿੰਗਰਾ ਸਾਹਿਬ, ਤੁਹਾਡੇ ਪੁਆਇੰਟ 'ਚ ਦਮ ਹੈ ਕਿੰਗਰਾ ਸਾਹਿਬ, ਤੁਹਾਡੇ ਪੁਆਇੰਟ 'ਚ ਦਮ ਹੈ। ਸਭ ਤੋਂ ਵੱਡੀ ਬੇਵਕੂਫੀ ਹੈ ਲੋਕਾਂ ਨੂੰ ਇਹੋ ਜਿਹੇ ਮੌਕੇ ਅਨਸਾਇੰਟਿਫਿਕ ਗੱਲਾਂ ਕਰਨੀਆਂ, ਵਹਿਮਾਂ ਦੇ ਵਿੱਚ ਪਾਉਣਾ, ਉਹਨਾਂ ਨੂੰ ਕਹਿ ਦੇਣਾ ਕਿ ਫਲਾਨੀ ਚੀਜ਼ ਪੀਓ, ਗੋਬਰ ਲਾਓ ਗਾਂ ਦਾ, ਤੁਹਾਨੂੰ ਕਰੋਨਾ ਨਹੀਂ ਹੋਏਗਾ। ਬਿਲਕੁਲ ਠੀਕ ਹੈ ਕਿੰਗਰਾ ਸਾਹਿਬ, ਸਮਾਜ ਨੂੰ ਪਿੱਛੇ ਰਹਿ ਜਾਓ ਕਿੰਗਰਾ ਸਾਹਿਬ, ਤੁਹਾਡਾ ਵੈਲਿਡ ਪੁਆਇੰਟ ਹੈ ਕਿੰਗਰਾ ਸਾਹਿਬ, ਤੁਹਾਡਾ ਵੈਲਿਡ ਪੁਆਇੰਟ ਹੈ ਸਰ, ਇੱਕ ਸਵਾਲ ਦਾ ਜਵਾਬ ਦੇ ਦਿਓ। ਬਿਲਕੁਲ ਠੀਕ ਹੈ ਠੀਕ ਹੈ, ਤੁਹਾਡਾ ਵੈਲਿਡ ਪੁਆਇੰਟ ਹੈ ਸਰ ਕਿੰਗਰਾ ਸਾਹਿਬ, ਇੱਕ ਸਵਾਲ ਦਾ ਜਵਾਬ, ਤੁਸੀਂ ਕਹਿ ਰਹੇ ਸੀਗਾ ਮੋਰਲ ਬੂਸਟ ਕਰਨਾ, ਮੋਰਲ ਬੂਸਟ ਤਾਂ ਹੋਊਗਾ ਲੇਬਰ ਆ ਜਿਹੜੇ ਕੰਮ ਹੈ ਕਿਰਤੀ ਹੈ, ਲੇਬਰ ਡੇ ਵਾਲੇ ਦਿਨ ਉਹਨਾਂ ਦੇ ਘਰੇ ਰੋਟੀ ਪੱਕਦੀ ਹੋਵੇ, ਉਹਨਾਂ ਦੇ ਜੇਬ ਵਿੱਚ ਪੈਸੇ ਪਾਓ ਕੁਛ ਸਰ, ਜਿਹੜੇ ਵਿਚਾਰੇ ਬੇਰੁਜ਼ਗਾਰ ਬੈਠੇ ਆ ਜਿਹਨਾਂ ਨੂੰ ਕੰਮ ਨਹੀਂ ਮਿਲਦਾ ਪਿਆ, ਕਿੰਗਰਾ ਸਾਹਿਬ ਜੇ ਮੋਰਲ ਬੂਸਟ ਕਰਨਾ ਤੁਸੀਂ ਉਹਨਾਂ ਦਾ ਤਾਂ ਸਹਿਮਤ ਆ। ਸੁਣੋ ਉਹਦੇ ਵਿੱਚ 4400 ਕਰੋੜ ਰੁਪਈਆ ਸਾਡਾ GST ਦਾ ਪੰਜਾਬ ਦਾ, ਉਹ ਤੁਸੀਂ ਇਹੋ ਜਿਹੇ ਮੌਕੇ ਸਾਨੂੰ ਸਾਡਾ ਪੈਸਾ ਨਹੀਂ ਦਿੰਦੇ, ਤੁਸੀਂ ਸਾਡੇ ਬਾਹਰ ਦਾ ਕੀ ਫਰਕ? ਕੁੱਲ ਮਿਲਾ ਕੇ ਸਾਰਾ ਕੁਝ ਕੇਂਦਰ ਨੇ ਕਰਨਾ ਨਾ ਸਰ, ਮੈਂ ਕੇਂਦਰ ਵਾਲੇ ਸਵਾਲ ਲੈ ਲੈਣਾ ਵਾਪਸ ਆ ਰਿਹਾ ਗਰੇਵਾਲ ਸਾਹਿਬ ਕੋਲੇ, ਆ ਰਿਹਾ ਸਰ ਬ੍ਰੇਕ, ਇੱਕ ਛੋਟਾ ਜਿਹਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਊਂਗਾ, ਕੇਂਦਰ ਨੇ ਕੀ ਕੁਛ ਕਰਨਾ ਅਤੇ ਪੰਜਾਬ ਨੇ ਕੀ ਕੁਛ ਕਰਨਾ, ਕਰੋਨਾ 'ਤੇ ਕਿਹੜੀ ਪੋਲਿਟਿਕਸ ਹੋ ਰਹੀ ਹੈ, ਇਹ ਸਵਾਲ ਸਾਡੇ ਅੱਗੇ ਰੋਜ਼ ਆ ਰਿਹਾ, ਹਾਲਾਂਕਿ ਇਹਨਾਂ ਸਵਾਲਾਂ 'ਤੇ ਚਰਚਾ ਨਹੀਂ ਹੋਣੀ ਚਾਹੀਦੀ, ਪਰ ਇਹਨਾਂ ਸਵਾਲਾਂ 'ਤੇ ਚਰਚਾ ਹੋ ਰਹੀ ਹੈ, ਉਹ ਇਸ ਲਈ ਹੋ ਰਹੀ ਹੈ ਕਿਉਂਕਿ ਸਿਰਫ ਪੋਲਿਟਿਕਸ ਹੋ ਰਹੀ ਹੈ, ਗਰਾਊਂਡ 'ਤੇ ਕੀ ਹੋ ਰਿਹਾ, ਕਰਫਿਊ ਦੇ ਦੌਰਾਨ ਪੰਜਾਬ ਕੀ ਕਰ ਰਿਹਾ, ਸਰਕਾਰਾਂ ਕੀ ਕਰ ਰਹੀਆਂ, ਵਿਰੋਧੀ ਧਿਰਾਂ ਕੀ ਕਰ ਰਹੀਆਂ, ਇਸ ਕਰਕੇ ਸਵਾਲ ਪੁੱਛ ਰਹੇ ਕਰੋਨਾ 'ਤੇ ਕਿਹੜੀ ਪੋਲਿਟਿਕਸ, ਬ੍ਰੇਕ ਤੋਂ ਵਾਪਸ ਆ ਰਹੇ ਹਾਂ। ਸਵਾਲ ਅਸੀਂ ਇਹ ਪੁੱਛ ਰਹੇ ਹਾਂ
करोना नाल लड़दे पंजाब नूं सियासत किहड़े संकट वल जा रही है? गरेवाल साहब जवाब टू द पॉइंट ही मैनूं चाहीदा जी। बिल्कुल टू द पॉइंट हो गरेवाल साहब, सवाल बड़ा सधारण है। कांग्रेस तिरंगा लहरा रही है, कल पंजाब भाजपा वर्त रख रही है, अकाली दल कल की कर रहा? अकाली दल लोगों की सेवा कर रहा, जिवें जिन्ना वड्डी कंट्रीब्यूशन श्रोमणी अकाली दल श्रोमणी गुरुद्वारा प्रबंधक कमेटी ते सिंह सभावां ने ते सिख जथेबंदियां ने कीती आ, मैनूं इस गल दा माण है कि दुनिया ने एक्नोलेज कीता, अमेरिका तक दे कंट्री ने भी इस गल नूं एक्नोलेज कीती है कि जो इस पंथक जज्बे ने इस बारी सेवा दा निवेकला काम शुरू कीता हैगा ते दुनिया च सारे च उन्होंने एक्नोलेज कीता इस गल नूं। ठीक है सर, अकाली दल सेवा च जो यकीन करदा है विच दुनिया सेव कमाईए तां दरगे बैसन पाईए। ठीक है, तुसीं कांग्रेस दी तिरंगा पॉलिटिक्स नूं निंददे हो ते बीजेपी दी वर्त पॉलिटिक्स नूं प्रमाणित करदे हो, सन्मान करदे हो? देखो देखो एक मेरी गल सुनो, तुसीं पॉलिटिक्स है जिहड़ी ये गल कर तिरंगे वाली कर रहे ने, गल करनी ते कहनी विच दा फर्क होवे। राहुल गांधी जी ने बयान दिता जद दिल्ली की सरकार ने फैसला किया कि डीए एक साल लिए फ्रीज करता, तुसी सरदार मनमोहन सिंह उन्होंने भी बयान दिता, तो राहुल गांधी जी ने भी फ्रीज करता बयान देता, तो मैं हूँ ये पूछता कि जब हूँ पंजाब सरकार ने डीए फ्रीज किया हूँ राहुल गांधी जी क्यों चुप ने, सरदार मनमोहन सिंह जी क्यों चुप ने? जब कहनी तो करनी विच फर्क होगा उदो फिर सवाल उठते ने। ठीक है गरेवाल साहब, बीजेपी दे वर्त नूं तुसीं सपोर्ट करदे हो? देखो वो बीजेपी इंडिपेंडेंट पार्टी है, असीं अलायंस पार्टनर आ, उन्हां दा पोलिटिकल डिसीजन है, असीं उहदे नाल नहीं, असीं उहदे उल्ट नहीं। नहीं उन्हां दा पोलिटिकल डिसीजन इसे करके आया ना सर, कहिंदे भी जिहड़ी कणक ते दाल आ उह वंडी नहीं पंजाब सरकार ने, तुसीं वही कह रहे हो? ओ मैं ओ ओ मैं तुहाडे नाल प्लीज एक जरूर करूंगा गल सांझी, एक मिनट च मेरा ख्याल दोगे। आ मेरे कोल डाटा हैगा जी, स्टेटमेंट शोइंग लिफ्टिंग अंडर एडिशनल एलोकेशन ऑफ फूड ग्रेन्स प्रधानमंत्री गरीब कल्याण योजना, ये जी पंजाब का नंबर हैगा के पी जी 29वें नंबर से 70,725 मैट्रिक टन जी कणक पंजाब 17/4/2020 तक दे दी गई है। ये गवर्नमेंट ऑफ इंडिया की स्टेटमेंट है, जे इन वह चैलेंज करते हैं मैं इनू एक्सैप्ट करदा कि वह इन गल के साबित करके दसन। हूँ मैं एको गल पुछदा कि जद इन्नी कणक आई है वंडी किन्नी गई है वह दस दिन फिर हो जाऊगा। ठीक है किंगरा साहब, ठीक है ठीक है गरेवाल साहब, थोड़ा पॉइंट आ गया। किंगरा साहब सवाल सर वार बार ये उठ रहा, सरकार ने यह चीज़ साफ करनी पेगी, जिन्ना राशन मिले वो कहते 2,80,00,000 पंजाब की आबादी है तो 1,40,000 42 करोड़ पंजाब वासियों लिए सारा राशन आया। किंगरा साहब एक सरकार ये चीज़ दस सकती है कि कितों तक ये राशन पहुँच गया जां तुहानूं केंद्र सरकार वालों चीज़ा नहीं पहुँचिया गया? देखो इस तरह होंगे, मैं केंद्र सरकार च भी रहांगा, जे केंद्र सरकार तो राशन आया होएगा तो पंजाब सरकार वंडेगी, पंजाब सरकार ने वंड दिता होना है, जे नहीं वंडिया जाएगा तो पूछा जाएगा। ये देखो सारे तो रोज सवाल करते पे है, जां तां ये सियासत करते पे जां तुसीं करते पे हो। देखो मेरी गल सुनो, ये सियासत जी है इन्हां दिनां च नहीं करनी चाहिए, जिवें कहिंदे कि सिखां दा जिहड़ा बोलबाला होया दुनिया दे विच इहदे च कोई दो राय नहीं, पर सिख ते अकाली दल अड्ड अड्ड चीज़ां है, सारे अकाली सिख जरूर ने पर सारे सिख अकाली नहीं हैगे, ये गरेवाल साहब नूं क्लीयर होना चाहिए। सारे जिहड़े अकाली आ सिख नहीं हैगे ते सारे सिख अकाली नहीं हैगे, सिखी दा अकाली दल नाल इन्ना की संबंध है कि जदों शुरू होया सी तां चंद सिखां ने अकाली दल शुरू कीता सी, अकाली दल सिखां दी पार्टी बन के बनिया सी, पर अज जे कह दे कि हरेक सिख अकाली दल दा मैंबर है, मैं मन नूं तैयार नहीं, मैं अकाली दल दा मैंबर नहीं, मैं सिख जरूर हाँ। इस करके सिखां दा बोलबाला होया, अकालियां दा बोलबाला नहीं होया। इस गल नूं पंथ दा मैं श्रोमणी गुरुद्वारा प्रबंधक कमेटी पंथक नुमाइंदा जमात है, लेकिन श्रोमणी गुरुद्वारा प्रबंधक कमेटी प्रेजेंटली बेशक अकाली दल बादल साहब के कहने से चलती है, पर कोई अकाली दल का संबंध होना नहीं चाहिए, जे है तो छेती तोड़ दो, सरदार ज्ञान सिंह राड़ेवाला भी एसजीपीसी चीफ रहे ने, पंथ रतन जथेदार गुरचरण सिंह कौड़ हां मास्टर
मैं सुनो मास्टर मास्टर तारा सिंह जी बतौर अकाली दल दे प्रधान दे एससीपीसी दे भी प्रधान रहे ने एससीपीसी दे प्रधान नहीं रहे बाबा खड़क सिंह होनी 1925 दे एक्ट तो बाद नहीं बने चलो वो तो फिर ओही गल जदों संस्था नहीं सी पर ओ वेले भी सिक्की दे बड़े वड्डे जिहड़े ने ओ आगू मैं केपी जी देखो मैं केपी जी एक गल जी जी किंगरा साहब गरेवाल साहब आप एसडीपी से जाके क्यों उलझ गए एसडीपी से वक्री डिबेट कर लूंगा मैं एसडीपी से वक्री डिबेट कर लूंगा सर मैनू पता एसडीपी से कई डिबेट करनी है कर लूंगा मैं तुसी कोरोना दे करो एक मेरी गल सुनो मैं तुहानू गल दसां मैं एक कोरोना की गल करन लगे ना मैं केंद्र दी सरकार दी गलत करदा ना मैं पंजाब दी गल करदा पर मैं तुहानू ओही दसन लग्या ना जी गरवाल साहब लास्ट पॉइंट दे दो कृपा करके अपना केंद्र सरकार पंजाब दी सहायता कर पा रही है कि नहीं कर पा रही जां ए लोग भी सियासत करदे पे तुसी भी करदे पे हो सुनो हुण मेरी केपी जी हुण मेरी केंद्र साहब एक मिनट पॉइंट ले लो गरवाल साहब बोलो दो मिनट मेरी हुण सारी गल सुन लेना किंगरा साहब कोल उदू बाद कहण नू जवाब नहीं हो मैं गरंटी करदा राजदीप सरदेसाई ने पंजाब दे फाइनेंस मिनिस्टर नाल इंटरव्यू कीती पंजाब दे फाइनेंस मिनिस्टर ने कहा कि सानू केंद्र ने कोई पैसा नहीं दिता केवल 71 करोड़ रुपया दिता राजदीप सरदेसाई ने अपने ट्विटर ते जाके उदू बाद ट्वीट कर दिता कि पंजाब सेंटर ने पंजाब नाल धक्का कीता तुहानू पता उस ट्वीट दे विद इन 2 आवर्स ਐਡੀਸ਼ਨਲ ਫਾਈਨੈਂਸ ਸੈਕਟਰੀ ਗਵਰਨਮੈਂਟ ਆਫ ਇੰਡੀਆ ਨੇ ਕੀਤਾ ਕਰੈਕਟ ਦੀ ਫੈਕਟਸ ਇਟ ਆਪਣਾ ਟਵੀਟ ਤੇ ਉਹਨੇ ਸਾਰੀ ਡਿਟੇਲ ਜਾਂ ਦਿੱਤੀ ਤੇ ਉਦੋਂ ਬਾਅਦ ਰਾਜਦੀਪ ਸਰਦਸਾਈ ਨੇ ਸ਼ਰਮਿੰਦਾ ਹੋ ਕੇ ਉਹ ਤੋਂ ਮਾਫੀ ਮੰਗੀ ਤੇ ਉਹਨੇ ਫਿਰ ਮਨਪ੍ਰੀਤ ਸਿੰਘ ਬਾਦਲ ਉਹਨਾਂ ਨੂੰ ਟੈਲੀਫੋਨ ਕਰਕੇ ਗੱਲ ਕਹੀ ਕਿ ਆਈ ਨੈਵਰ ਐਕਸਪੈਕਟਡ ਕਿ ਤੁਸੀਂ ਮੈਨੂੰ ਵੀ ਝੂਠ ਬੋਲੋਗੇ 1,35,000 ਕਰੋੜ ਰੁਪਇਆ ਜੀਐਸਟੀ ਦਾ ਸਾਡਾ ਗਰੇਵਾਲ ਸਾਹਿਬ ਇੱਕ ਸਵਾਲ ਲੈ ਲਓ ਸਰ ਤੁਹਾਡੇ ਸਵਾਲ ਲੈ ਰਿਹਾ ਸਰ ਗਰੇਵਾਲ ਸਾਹਿਬ ਉਹ ਸਾਰੀ ਘਟਨਾ ਤੋਂ ਬਾਅਦ ਇੱਕ ਮਿੰਟ ਪਲੀਜ਼ ਗਰੇਵਾਲ ਸਾਹਿਬ ਉਹ ਸਾਰੀਆਂ ਚੀਜ਼ਾਂ ਹੋਣ ਤੋਂ ਬਾਅਦ ਉਹਨਾਂ ਦੀ ਇੰਟਰਵਿਊ ਜਸ ਪੰਜਾਬੀ ਵੀ ਕਰ ਚੁੱਕਿਆ 71 ਕਰੋੜ ਰੁਪਇਆ ਉਹਨਾਂ ਨੇ ਇੱਥੇ ਵੀ ਇਹ ਗੱਲ ਕਹੀ ਹੈ ਉਹ ਅੱਜ ਵੀ ਕਹਿੰਦੇ ਇਸ ਤੋਂ ਇਲਾਵਾ ਸਾਨੂੰ ਦਮੜੀ ਨਹੀਂ ਮਿਲੀ ਕਹਿੰਦੇ ਮੈਨੂੰ ਜਿੱਥੇ ਮਰਜ਼ੀ ਲੈ ਜਾਓ ਮੈਂ ਇਹੀ ਗੱਲ ਕਹੂੰਗਾ ਗਰੇਵਾਲ ਸਾਹਿਬ ਉਦੋਂ ਤੁਸੀਂ ਕੀ ਕਹੋਗੇ ਉਹ ਕਹਿੰਦੇ ਉਹ ਇੱਕ ਮਿੰਟ ਸੁਣ ਲਓ ਸਰ ਗਰੇਵਾਲ ਸਾਹਿਬ ਸੁਣ ਲਓ ਗਰੇਵਾਲ ਸਾਹਿਬ ਉਹ ਕਹਿੰਦੇ ਆ ਜੇ ਤੁਹਾਡੀ ਕੇਂਦਰ ਚ ਇੰਨੀ ਚੱਲਦੀ ਹੈ ਨਾ 4400 ਕਰੋੜ ਰੁਪਏ ਦਾ ਰਿਫੰਡ ਹੈ ਉਹ ਸਾਨੂੰ ਦਵਾ ਦਿਓ ਹੋਰ ਸਾਨੂੰ ਕੁਝ ਨਹੀਂ ਚਾਹੀਦਾ ਉਹ ਕਹਿੰਦੇ ਨਾ ਕੇਂਦਰ ਸਾਨੂੰ ਕੋਈ ਦੇਣ ਜੋਗਾ ਹੈਗਾ ਕੇਂਦਰ ਕੋਲੇ ਆਪਦੇ ਕੋਲੇ ਹੈ ਨਹੀਂ ਇਹ ਸਟੇਟਮੈਂਟ ਮਨਪ੍ਰੀਤ ਬਾਦਲ ਦੀ ਇੱਥੇ ਕਹੀ ਆ ਉਹਨਾਂ ਨੇ ਦੇਖੋ ਮੈਂ ਤਾਂ ਇੱਕ ਗੱਲ ਕਹਿੰਦਾ ਹੁਣ ਪਤਾ ਨਹੀਂ ਆਰਟੀਆਈ 'ਚ ਮਿਲਦੀ ਕਿ ਨਹੀਂ ਮਿਲਦੀ ਆਹ ਮੇਰੇ ਕੋਲ ਤਾਂ ਨੇ ਜੀ ਆਹ ਚਿੱਠੀ ਹੈ ਲਓ ਇਹ ਚਿੱਠੀ ਹੈਗੀ ਹੈ ਟੂ ਦੀ ਚੀਫ ਕੰਟਰੋਲਰ ਅਕਾਊਂਟਸ ਡਿਪਾਰਟਮੈਂਟ ਆਫ ਐਕਸਪੈਂਡੀਚਰ ਜਿਹਦੇ ਵਿੱਚ ਲਿਖਿਆ ਹੈਗਾ ਰਿਲੀਜ਼ ਆਫ ਪੋਸਟ devolution revenue deficit grant to the state governments during 2020-2021 ਉਹਦੇ ਚ ਪੰਜਾਬ ਦਾ ਹੈਗਾ 9ਵਾਂ ਨੰਬਰ 13 ਸਟੇਟਾਂ ਨੂੰ ਪੈਸੇ ਰਿਲੀਜ਼ ਕੀਤੇ ਗਏ ਨੇ 9ਵੇਂ ਨੰਬਰ ਤੇ ਪੰਜਾਬ ਦਾ ਦੇਖ ਲਓ ਜੀ 63,825 ਲੱਖ ਸਾਰੇ ਡਾਟੇ ਪਏ ਆ ਮੇਰੇ ਕੋਲੇ ਆ ਪਏ ਜੀ ਸਾਰੇ ਗਰੇਵਾਲ ਸਾਹਿਬ ਜਿਹੜੇ ਤੁਸੀਂ ਬੋਲਦੇ ਪਿਓ ਸਰ ਮੇਰਾ ਸਵਾਲ ਹੈ ਜਿਹੜਾ ਉਸ ਵਾਲਾ ਜਵਾਬ ਦੇ ਦੋ ਨਾ ਗਰੇਵਾਲ ਸਾਹਿਬ ਲਾਸਟ ਪੁਆਇੰਟ ਤੁਹਾਡੇ ਤੋਂ ਲੈਣਾ ਮੈਂ ਮਨਪ੍ਰੀਤ ਬਾਦਲ ਇਹ ਕਹਿੰਦੇ ਆ ਜੇ ਤੁਹਾਡੀ ਉੱਥੇ ਇੰਨੀ ਚੱਲਦੀ ਆ ਤਾਂ 4400 ਕਰੋੜ ਰੁਪਇਆ ਰਿਫੰਡ ਹੈ ਚਲਾ ਦਿਓ ਵਾਪਸ ਇੱਥੇ ਕਰਵਾ ਦਿਓ ਤੇ ਅਸੀਂ ਆਪੇ ਸਾਂਭ ਲਾਂਗੇ ਪੰਜਾਬ ਗਰੇਵਾਲ ਸਾਹਿਬ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਤੁਸੀਂ ਇੱਕ ਪੁੱਛ ਲਓ ਕਿ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਫੰਡ ਹੈ ਉਹਦੀ ਹਰ ਸਾਲ ਐਲੋਕੇਸ਼ਨ ਹੁੰਦੀ ਹੈ ਸਰ ਉਹ ਵੀ ਪੁੱਛ ਲਿਆ ਸਰ ਉਹ ਵੀ ਤੁਹਾਡੇ ਗਰੇਵਾਲ ਸਾਹਿਬ ਤੁਹਾਨੂੰ ਜਵਾਬ ਦੇ ਦਿੰਦਾ ਮੈਂ ਦੇ ਦਿੰਦਾ ਜਵਾਬ ਗਰੇਵਾਲ ਸਾਹਿਬ ਇੱਕ ਮਿੰਟ ਉਹ ਕਹਿ ਰਿਹਾ ਸਰ ਸੁਣ ਲਓ ਸਰ ਡਿਜ਼ਾਸਟਰ ਸਰ ਡਿਜ਼ਾਸਟਰ ਫੰਡ ਦਾ ਵੀ ਸੁਣ ਲਓ ਸਰ ਗਰੇਵਾਲ ਸਾਹਿਬ ਮੈਂ ਤੁਹਾਨੂੰ ਦੱਸ ਰਿਹਾ ਨਾ ਮੈਂ ਸਵਾਲ ਕੀਤਾ ਮਨਪ੍ਰੀਤ ਬਾਦਲ ਨੂੰ ਇਹ ਉਹ ਕਹਿੰਦੇ 100 ਕਰੋੜ ਰੁਪਇਆ ਇਸ ਮਹੀਨੇ 100 ਕਰੋੜ ਅਗਲੇ ਮਹੀਨੇ 100 ਕਰੋੜ ਉਸ ਤੋਂ ਅਗਲੇ ਮਹੀਨੇ ਅਸੀਂ ਉਹਦੇ ਵਿੱਚੋਂ ਵਰਤਣ ਜਾ ਰਹੇ ਹਾਂ ਤੁਹਾਡਾ ਜਿਹੜਾ ਸਵਾਲ ਵਾਰ ਵਾਰ ਹੈ ਕਿ 5,000 ਤੋਂ 6,000 ਕਰੋੜ ਰੁਪਇਆ ਉਹਨਾਂ 'ਚ ਪਿਆ ਹੋਇਆ ਉਸਦਾ ਉਹ ਕੋਈ ਜਵਾਬ ਨਹੀਂ ਦੇ ਰਹੇ ਸਰ ਉਸਦਾ ਕੋਈ ਜਵਾਬ ਨਹੀਂ ਦੇ ਰਹੇ ਸੁਣੋ ਨਾ ਉਹ 6,000 ਕਰੋੜ ਰੁਪਇਆ ਜਿਹੜਾ ਆਇਆ ਇਹਨਾਂ ਨੂੰ ਇੱਕ ਗੱਲ ਇਹਨਾਂ ਨੂੰ ਕਹੋ ਕਿ ਡਿਨਾਈ ਕਰ ਦੇਣ ਕਿ ਉਹ 6,000 ਕਰੋੜ ਰੁਪਇਆ ਇਹਨਾਂ ਨੇ ਕੰਸੋਲੀਡੇਟਡ ਫੰਡ 'ਚ ਪਾ ਕੇ ਹੋਰ ਕੰਮਾਂ ਲਈ ਯੂਜ਼ ਕੀਤਾ ਕਿ ਨਹੀਂ ਕੀਤਾ ਇਹ ਫੈਕਟ ਹੈ ਕਿ ਨਹੀਂ ਫੈਕਟ ਹੈ ਗਰੇਵਾਲ ਸਾਹਿਬ ਦਾ ਕਿੰਗਰਾ ਸਾਹਿਬ ਇਸ ਸਵਾਲ ਦਾ ਜਵਾਬ ਦੇ ਸਕਦੇ ਤੁਸੀਂ ਵਾਰ ਵਾਰ ਡਿਜ਼ਾਸਟਰ ਰਿਲੀਫ ਫੰਡ ਦਾ ਸਵਾਲ ਚੁੱਕਿਆ ਜਾ ਰਿਹਾ ਇਸ ਦਾ ਜਵਾਬ ਕਾਂਗਰਸ ਪਾਰਟੀ ਨਹੀਂ ਦੇ ਰਹੀ ਨਾ ਸਰਕਾਰ ਦੇ ਰਹੀ ਹੈ ਕਿੰਗਰਾ ਸਾਹਿਬ ਦੇਖੋ ਇਸ ਤਰ੍ਹਾਂ ਹੁੰਦਾ ਮੈਂ ਵੀ ਗਰੇਵਾਲ ਸਾਹਿਬ ਐਡੀਸ਼ਨਲ ਸੈਕਟਰੀ ਰਿਹਾ ਗਵਰਨਮੈਂਟ ਆਫ ਇੰਡੀਆ ਦੇ ਵਿੱਚ
ਜਿਹੜੇ ਫੰਡ ਹੁੰਦੇ ਆ ਜਿਹੜੀ ਤੁਸੀਂ 2021 ਦੀ ਗੱਲ ਕੀਤੀ ਆ ਉਹ ਫੰਡ 31 ਮਾਰਚ ਨੂੰ ਖਤਮ ਹੋ ਗਏ ਲੈਪਸ ਹੋ ਗਏ ਉਹਨਾਂ ਨੂੰ ਰੀਵੈਲਿਡੇਟ ਫਿਰ ਗਵਰਨਮੈਂਟ ਆਫ ਇੰਡੀਆ ਨੇ ਨਹੀਂ ਨਹੀਂ 21 ਤਾਂ ਆਉਣਾ ਜੀ ਹਲੇ 21 ਕਿੰਗਰਾ ਜੀ 21 ਤਾਂ ਆਉਣਾ ਹਲੇ 21 ਤਾਂ ਆਉਣਾ ਹਲੇ ਇਹ 20 ਵਾਲਾ ਹੋਇਆ ਤੁਸੀਂ ਇਹ ਨਾ ਕਰੋ ਜਿਹੜਾ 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 ਜੀਐਸਟੀ ਦਾ ਪੈਸਾ ਸਾਨੂੰ ਦਿੱਤਾ ਤੁਸੀਂ ਕਹਿੰਦੇ ਹੋ ਉਹ ਜੀਐਸਟੀ ਦਾ ਪੈਸਾ ਕੋਈ ਖਰਾਤ ਨਹੀਂ ਹੈ ਉਹ ਲੋਕਾਂ ਤੋਂ ਵਸੂਲਿਆ ਪੰਜਾਬ ਦਾ ਪੈਸਾ ਹੈ ਉਹ ਆ ਗਿਆ ਤੁਹਾਨੂੰ ਇੱਥੇ ਉਹ ਆ ਗਿਆ ਤੁਸੀਂ ਕਹਿੰਦੇ ਹੋ ਦੇ ਦੋ ਉਹ ਤਾਂ ਆ ਗਿਆ ਉਹਦੇ ਜੋ ਬੈਲੈਂਸ ਰਹਿੰਦਾ 4400 ਰੁਪਏ ਨਹੀਂ ਨਹੀਂ ਕੋਈ ਬੈਲੈਂਸ ਨਹੀਂ ਰਹਿੰਦਾ ਇਸ ਵੇਲੇ ਉਹ ਦੇਖੋ ਜੀ ਮੈਂ ਤਾਂ ਪੰਜਾਬ ਦੇ ਜਿਹੜੇ ਫਾਈਨਾਂਸ ਮਿਨਿਸਟਰ ਦਾ ਬਿਆਨ ਹੈ ਜਿਹੜਾ ਚਿੱਠੀ ਆ ਉਹਦੀ ਗੱਲ ਕਰਨੀ ਚਲੋ ਤੁਹਾਡੇ ਵੱਲ ਦੋਨੋਂ ਠੀਕ ਹੈ ਆਪਣੇ ਕੋਲ ਵਕਤ ਨਹੀਂ ਹੈ ਕਿੰਗਰਾ ਸਾਹਿਬ ਤੁਹਾਡੇ ਦੋਨਾਂ ਵੱਲ ਇੱਕ ਇੱਕ ਸਵਾਲ ਬਕਾਇਆ ਰਹਿ ਗਿਆ ਹੈਗਾ ਕਦੇ ਦੇ ਦਿਓ ਜੇ ਤੁਹਾਡਾ ਮੌਕਾ ਮਿਲੇ ਤਾਂ ਗਰੇਵਾਲ ਸਾਹਿਬ ਵੱਲ ਸਵਾਲ ਇਹ ਬਕਾਇਆ ਜੇ ਕੇਂਦਰ ਵਿੱਚ ਚੱਲਦੀ ਹੈ 4400 ਕਰੋੜ ਰੁਪਇਆ ਰਿਫੰਡ ਕਰਵਾ ਦਿਓ ਅਤੇ ਕਿੰਗਰਾ ਸਾਹਿਬ ਤੁਹਾਡੇ ਵੱਲ ਸਵਾਲ ਅਕਾਲੀ ਦਲ ਦਾ ਬਾਕੀ ਹੈ ਕਿ ਡਿਜ਼ਾਸਟਰ ਰੀਫੰਡ ਵਿੱਚ ਜਿਹੜਾ ਪੈਸਾ ਪਿਆ ਹੈਗਾ ਤੁਸੀਂ ਕਿਤੇ ਹੋਰ ਤਾਂ ਨਹੀਂ ਵਰਤ ਲਿਆ ਸਵਾਲ ਅਕਾਲੀ ਦਲ ਖੁਦ ਇਹ ਕਹਿ ਰਿਹਾ ਕਿ ਤੁਸੀਂ ਤਾਂ ਕਹਿੰਦੇ ਸੀ ਅਕਾਲੀ ਦਲ ਪੈਸੇ ਖਾ ਗਿਆ ਅਕਾਲੀ ਦਲ ਨੇ ਉਸ ਫੰਡ ਨੂੰ ਖਾਲੀ ਤਾਂ ਨਹੀਂ ਕਰਤਾ ਇਹ ਚੀਜ਼ਾਂ ਕਲੀਅਰ ਕਰ ਦਿਓ ਸਰ ਕਿੰਗਰਾ ਸਾਹਿਬ ਸਾਰਿਆਂ ਨੂੰ ਪਤਾ ਲੱਗ ਜੂ ਤੁਸੀਂ ਕਿਹੜੀ ਸਿਆਸਤ ਕਰਦੇ ਪਏ ਸਾਰੇ ਲੋਕ ਬਹੁਤ ਧੰਨਵਾਦ ਕੇਪੀ ਜੀ ਇੱਕ ਸੈਕਿੰਡ ਤੁਹਾਡੀ ਗੱਲ ਜਿਹੜੀ 6000 ਕਰੋੜ ਦੀ ਡਿਜ਼ਾਸਟਰ ਮੈਨੇਜਮੈਂਟ ਫੰਡ ਦੀ ਹੈ ਨਾ ਜੀ ਇਹ ਜੇ ਇਸੇ ਸਾਲ ਸਰਕਾਰ ਬਣੀ ਹੁੰਦੀ ਹੈ ਕਹਿ ਦਿੰਦੇ ਅਸੀਂ ਖਾ ਗਏ ਉਦੋਂ ਬਾਅਦ ਇਹਨਾਂ ਨੇ 4 ਬਜਟ ਪੇਸ਼ ਕੀਤੇ ਆ ਇਹਨਾਂ ਨੇ ਕਿਤੇ ਨਹੀਂ ਇਹ ਜ਼ਿਕਰ ਕੀਤਾ ਚਲੋ ਠੀਕ ਹੈ ਤੁਹਾਡਾ ਸਵਾਲ ਪੈਂਡਿੰਗ ਰਹਿ ਗਿਆ ਸਰ ਗਰੇਵਾਲ ਸਾਹਿਬ ਤੁਹਾਡਾ ਸਵਾਲ ਵੀ ਪੈਂਡਿੰਗ ਹੈ ਕਿੰਗਰਾ ਸਾਹਿਬ ਤੁਹਾਡਾ ਸਵਾਲ ਵੀ ਪੈਂਡਿੰਗ ਹੈ ਬਹੁਤ ਧੰਨਵਾਦ ਕਿੰਗਰਾ ਸਾਹਿਬ ਤੁਹਾਡਾ ਗਰੇਵਾਲ ਸਾਹਿਬ ਤੁਹਾਡਾ ਵੀ ਬਹੁਤ ਧੰਨਵਾਦ ਸ੍ਰੀ ਅਕਾਲ ਬਹੁਤ ਮਿਹਰਬਾਨੀ ਜੀ ਬਹੁਤ ਕਰੋਨਾ ਤੇ ਕਿਹੜੀ ਪੋਲਿਟਿਕਸ ਹੋ ਰਹੀ ਆ ਅਸੀਂ ਵਾਰ-ਵਾਰ ਇਹ ਸਵਾਲ ਚੁੱਕ ਰਹੇ ਆ ਤੇ ਇਹ ਸਵਾਲ ਮੈਨੂੰ ਲੱਗਦਾ ਆਉਣ ਵਾਲੀਆਂ ਡਿਬੇਟਸ ਵਿੱਚ ਵੀ ਸ਼ਾਮਲ ਹੋਵੇਗਾ ਪਰ ਇਹ ਪੋਲਿਟਿਕਸ ਹੈ ਪੰਜਾਬ ਲਈ ਚੰਗੀ ਹੈ ਜਾਂ ਨਹੀਂ ਹੈ ਇਸ ਦਾ ਫੈਸਲਾ ਬਾਅਦ ਵਿੱਚ ਹੋਵੇਗਾ ਕਿ ਪੰਜਾਬ ਫਿਲਹਾਲ ਤਾਂ ਸੰਕਟ ਵਿੱਚ ਹੈ ਜੇ ਪੋਲਿਟਿਕਸ ਪੰਜਾਬ ਨੂੰ ਸੰਕਟ ਵਿੱਚੋਂ ਕੱਢ ਸਕਦੀ ਹੈ ਤਾਂ ਅਸੀਂ ਇਸ ਪੋਲਿਟਿਕਸ ਦਾ ਸਵਾਗਤ ਕਰਦੇ ਹਾਂ ਅਤੇ ਜੇ ਪੰਜਾਬ ਨੂੰ ਇਹ ਪੋਲਿਟਿਕਸ ਸੰਕਟ ਵਿੱਚ ਪਾ ਰਹੀ ਹੈ ਤਾਂ ਫਿਰ ਇਹਦੇ 'ਤੇ ਸਾਨੂੰ ਮੰਥਨ ਕਰਨਾ ਪਵੇਗਾ ਬਹੁਤ ਧੰਨਵਾਦ